भाई यूनिवर्सिटी पढ़ते हो? अरे नजारे लेने पढ़ने पढ़ने वाला काम तो है ही नहीं का। कुड़ी घड़ी जे पसंद आ गई मम्मी नु दस देना चाहिदा कि नहीं दस देना? हां वही दस देना चाहिदा माता नु। खुली छूटा मम्मी वालों? छूटा भाई खुली छूटा कर दे कहंदे बस कट के ना ले गए जाऊं चाहे दस दो। यूनिवर्सिटी एक कुड़ियां भी होंदियां ने अगे पीछे कुदरत दी खूबसूरती निहार दियो फिर। निहार दे फिर की करे निहारी जाने पर साडे कड़ी देखदी नहीं हैगी कोई औखा ही होया पियागा जे किसी नु पुछ ली अगली गल नहीं करदी हैगी। तेनू तां देख के आ कहंदे ने ता पहली तीन चार नाल होगी गल बात। राज करन किदा के राज करदे हो? राज करन आज बस दुनिया ते राज करना है आपा और की करना आपा ने। जैरन दा वेदा मैं पूरा डायलॉग बोलन डया वीर दुनिया ते राज कर। हां राज कर रहे आपा दुनिया ते नजारे ले रहे हो तो कुछ नहीं जब तक भरा नाल ने नजारे नजारे ने। जद भी उसने मेनू छोके देखया मैं पत्थर तो पानी होके देखया। याद तेरी दे छत्ते दिल तो जांदे नहीं दिल नू गंगा जल नाल धो के देखया। केड़े केड़े टैटू बनवाए हुए ने थोड़ा जिहा टैटूआं बारे? भाई ये तो गोकू आ छोटे होंदे मैं कार्टून बहुत देखदा सीगा ते ए सब तो फर्स्ट फोटो आ माता दी 4 साल पहला बनाई सी मैंने सब तो फर्स्ट टैटू मेरा ही सीगा। माता वास्ते टैटू बनवाया सीगा किन्ना क प्यारा मां दे नाल भाई बस कुछ कह नहीं सकता माता बारे तो मैं इन्ना क प्यारा लफ्ज ही नहीं है बोलने जोगे। कोई एक्टर या सिंगर कोई फेवरेट होवे तुहाडा? सिंगर तो एक सी मूसे वाला सिरा गल बात आ भाई गल तो गिरा ना सी लड़ाई च बग गए गिरा तो स्कूटर ले गए साडे वाला वो स्कूटर है यह जहाँ भी चलता इन्ना घैंट फुल अभी लड़ाई तो ले गए लड़ाई तो बग गए उत्थे जाके स्कूटर ही नहीं स्टार्ट होया ऐसा जे स्कूटर ना स्टार्ट होंदा साडा बन गया ही कम करो बंदे आ ही नहीं है लड़ाई वाले पता नहीं बाबे की मेहर भी बच गई। कहिंदे अक्के पए आ क्लबां तों कदे सानूं चाह ते बुला ले आउटरूट गेड़ी दे नवें शो दे विच तुहाडा सब दा स्वागत करदे आ। सो अज असीं फिर तो पंजाबी यूनिवर्सिटी दे कोल इत्थे पहुंच गए साडा नवें एपीसोड लेके आउटरूट गेड़ी दा। सो इत्थे मैनूं चाह वाला वीर मिलिया सीगा मैं कहा पहलां चाह पी लिए थोड़े हनी एक्टिव जे हो लईए फिर आपां करदे आ अगे चल के आपां गल्लबात। सो चाह वाले वीरे दे नाल गल्लबात करदे आ। बई की हाल आ जी? ਸਤਿ ਸ਼੍ਰੀ ਅਕਾਲ ਬਾਈ ਜੀ ਵਧੀਆ ਤੁਸੀਂ ਦੱਸੋ ਜੀ ਠੀਕ ਹੋ ਬਾਈ? ਹਾਂਜੀ ਕੈਮ ਕੈਮ ਕੀ ਕਰ ਕੀ ਰਹੇ ਹੋ ਬਾਈ ਫਿਰ ਇੱਥੇ? ਚਾਹ ਬਣਾਉਂਦੇ ਹੋ ਬਾਈ? ਚਾਹ ਬਣਾ ਰਹੇ ਹੋ? ਅੱਛਾ ਬਾਈ ਲੋਕਾਂ ਦਾ ਤਾਂ ਜ਼ਿਆਦਾ ਰੁਝਾਨ ਬਾਈ ਬਾਹਰ ਜਾਣ ਨੂੰ ਹੁੰਦਾ ਤੁਸੀਂ ਚਾਹ ਨੂੰ ਜ਼ਰੀਆ ਕਿਵੇਂ ਚੁਣਿਆ? ਬਸ ਬਾਬਾ ਜੀ ਮਿਹਨਤ ਕਰ ਰਹੇ ਹਾਂ ਜਿਹੜੇ ਬਾਹਰ ਜਾਣਾ ਚਾਹੁੰਦੇ ਆ ਬਾਹਰ ਜਾ ਸਕਦੇ ਹਾਂ ਅਤੇ ਆਪਾਂ ਆਪਣੇ ਪੰਜਾਬ 'ਚ ਕੰਮ ਕਰ ਰਹੇ ਹਾਂ ਬਾਈ। ਅੱਛਾ ਬਾਈ ਅੱਜ ਕੱਲ੍ਹ ਦੀ ਯੂਥ ਜ਼ਿਆਦਾ ਬਾਹਰ ਨੂੰ ਪ੍ਰੈਫਰ ਕਰਦੀ ਆ ਉਹ ਇੱਥੇ ਕੰਮ ਕਰਕੇ ਰਾਜ਼ੀ ਨਹੀਂ ਆ ਅਤੇ ਤੁਸੀਂ ਇੱਥੇ ਹੀ ਪੜ੍ਹ ਕੇ ਇੱਥੇ ਇੰਸਟਾਲ ਕਰ ਲਈ ਕਦੇ ਇੱਦਾਂ ਹੋਇਆ ਨਹੀਂ ਵੀ ਯਾਰ ਕੀ ਸੋਚਣਗੇ ਲੋਕ? ਨਹੀਂ ਬਾਈ ਸਾਡੇ ਵਰਗੇ ਮੀਡੀਅਮ ਪਰਿਵਾਰ ਬੰਦਿਆਂ ਨੂੰ ਸਾਡੇ ਵਰਗਿਆਂ ਨੂੰ ਇਹ ਸੋਚਣਾ ਪੈਂਦਾ ਵੀ ਪੰਜਾਬ 'ਚ ਕੰਮ ਕਰਨਾ ਪੈਣਾ ਕਿਉਂਕਿ ਸਾਡੇ ਕੋਲ ਹੈ ਨਾ ਜਾਣ ਲਈ ਆਪਣਾ ਆਪਾਂ ਘਰਦਿਆਂ ਨੂੰ ਤੰਗ ਨਹੀਂ ਕਰਦੇ ਹੈਗੇ ਜੋ ਸੋਚਦੇ ਆਪਣੇ ਪਰਿਵਾਰ ਬਾਰੇ ਅਤੇ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਵੀ ਸਾਡਾ ਬਾਹਰ ਫਿਊਚਰ ਆ ਉਹ ਚਲੇ ਜਾਂਦੇ ਆ ਬਾਈ। ਅੱਛਾ ਸੋ ਅੱਜ ਕੱਲ੍ਹ ਦੀ ਯੂਥ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਇੱਕ ਵੀ ਯਾਰ ਇੱਥੇ ਸ਼ਰਮ ਨਹੀਂ ਮੰਨਣੀ ਆਪਾਂ ਕੰਮ ਕਰ ਸਕਦੇ ਆ ਇੱਥੇ? ਜਿਹੜੇ ਤਾਂ ਬਈ ਆਮ ਜੇ ਪਰਿਵਾਰਾਂ ਜਾਂਦੇ ਆ ਉਹਨਾਂ ਦਾ ਮੈਂ ਇਹੀ ਕਹਿੰਦਾ ਵੀ 8-10 ਲੱਖ ਨਾ ਚੱਕੋ ਨਾ ਵਿਆਜ ਭਰੋ ਉਹਦਾ ਜੇ ਹੈਗੇ ਆ ਪੱਲੇ ਲਾ ਕੇ ਚਲੇ ਜਾਓ ਵਿਆਜ 'ਤੇ ਚੱਕਣ ਨਾਲੋਂ ਬੈਟਰ ਵੀ ਪੰਜਾਬ 'ਚ ਕੰਮ ਸਟਾਰਟ ਕਰ ਦਿਓ। ਯਾਨੀ ਪੰਜਾਬ ਨਹੀਂ ਛੱਡ ਕੇ ਜਾਣਾ ਤੁਸੀਂ ਇੱਥੇ ਹੀ ਰਹਿਣਾ? ਹਾਂਜੀ ਹਾਂਜੀ ਬਈ ਬਸ। ਕਿੰਨਾ ਕੁ ਪਿਆਰਾ ਬਈ ਪੰਜਾਬ ਨਾਲ ਪੰਜਾਬੀ ਮਾਂ ਬੋਲੀ ਦੇ ਨਾਲ ਪੰਜਾਬ ਦੀ ਮਿੱਟੀ ਦੇ ਨਾਲ? ਬਈ ਮੈਂ ਆਪਣਾ ਇੱਥੇ ਪਿਆਰ ਤਾਂ ਬਹੁਤ ਹੈ ਪਲੇ ਹਾਂ ਖੇਡੇ ਹਾਂ ਹੈ ਨਾ ਆਪਣਾ ਮਾਂ ਬੋਲੀ ਹੈ ਗੱਲ ਮੇਨ ਇਹ ਆ ਜਾਂਦੀ ਹੈ ਵੀ ਪੰਜਾਬ 'ਚ ਆਪਣਾ ਪੰਜਾਬੀ ਬਾਹਰ ਜਾਈ ਜਾਂਦਾ ਅਤੇ ਬਾਕੀ ਪਿੱਛੋਂ ਬਿਹਾਰ ਪੰਜਾਬ 'ਚ ਆਈ ਜਾਂਦਾ ਨਾ ਅਤੇ ਕਾਫੀ ਵੀਡੀਓ ਵੇਖੀਆਂ ਜਿਨ੍ਹਾਂ ਦੇ ਪ੍ਰਭਾਵ ਹੋ ਗਏ। ਇੱਕ ਪਹਿਲਾਂ ਮੈਂ ਸਰਦਾਰ ਨਹੀਂ ਹੁੰਦਾ ਸੀ ਫਿਰ ਮੈਂ ਬਾਰਡ ਰੱਖੇ ਅਤੇ ਪੱਗ ਬੰਨਣ ਲੱਗਿਆ ਅਤੇ ਪਰਦੇਸੀ ਬੰਦਾ ਆ ਗਏ ਪੰਜਾਬ 'ਚ ਹੈ ਨਾ ਤਰੱਕੀ ਕਰ ਰਿਹਾ ਤਾਂ ਆਪਾਂ ਪੰਜਾਬੀ ਕਿਉਂ ਨਹੀਂ ਕਰ ਸਕਦੇ ਬਈ? ਇਹ ਆ ਮੇਨ ਮਕਸਦ ਵੀ ਆਪਾਂ ਵੀ ਮਿਹਨਤ ਕਰਾਂਗੇ ਜ਼ਰੂਰ ਅੱਗੇ ਆਵਾਂਗੇ ਅੱਜ ਨਹੀਂ ਕੱਲ੍ਹ ਬਾਬਾ ਕਿਰਪਾ ਕਰੂਗਾ। ਚਾਹ ਦੇ ਨਾਲ ਨਾਲ ਹੋਰ ਕੀ ਬਣਾਉਂਦੇ ਹੋ ਫਿਰ? ਚਾਹ ਦੇ ਨਾਲ ਬਈ ਆਪਣਾ ਸ਼ਾਮੀ ਹੁੰਦਾ ਸੂਪ ਛੋਲਿਆਂ ਦਾ ਅਤੇ ਫਿਲਹਾਲ ਆਪਾਂ ਕੰਮ ਵਧਾਵਾਂਗੇ ਹੌਲੀ ਹੌਲੀ ਅਤੇ ਸੈਂਡਵਿਚ ਵਗੈਰਾ ਹੋਰ ਚੀਜ਼ਾਂ ਐਡ ਕਰਾਂਗੇ। ਫਿਰ ਚਾਹ ਬਈ ਬਣਾਉਣੀ ਮੰਮੀ ਤੋਂ ਸਿੱਖੀ ਸੀਗੀ ਜਾਂ ਫਿਰ ਇੱਦਾਂ ਆਪਣੇ ਆਪ ਹੀ ਟਰਾਈ ਕਰਕੇ ਦੇਖਿਆ ਕਦੇ ਗਲਤ ਬਣੀ ਆ ਚਾਹ? ਚਾਹ ਬਈ ਮੈਂ 24 ਸਾਲ ਦਾ ਹੋ ਗਿਆ ਮੈਂ ਕਦੇ ਘਰਾਂ ਚਾਹ ਨਹੀਂ ਬਣਾ ਕੇ ਦੇਖੀ ਸੀ ਪਰ ਧੱਕੇ ਧੁੱਕੇ ਖਾ ਕੇ ਚਾਹ ਬਣਾਉਣੀ ਆ ਗਈ। ਹੁਣ ਫਿਰ ਚਾਹ ਵਧੀਆ ਬਣਦੀ ਆ?
चाह बई वधिया भी बनी जाती है, वधिया भी बनी जाती है, उससे वधिया भी बनी जाती है, घटिया भी बनी जाती है, चली जाता प्रोसैस बई यार। ब्याह कदों करवाना फिर बई तुसी? ब्याह बई स्टैंड हो जाए लाइफ फिर देखांगे। भाई बहुत वधिया लग्या थोड़े नाल गलबात करके। सो आओ जी आपां अगे चलदे आ, स्टूडेंट्स दे नाल गलबात करांगे, पुछांगे उहनां दी लाइफ दे बारे, उह की करदे ने की नहीं करदे ते की करियर बारे उह सोच रहे ने। चलो अगे चलदे आ जी। सो मैं चाह पी के उठा सीगा, जिवें तुहानूं दस्सिया वी पहलां ही गर्म होली है, चाह पीती है ते चाह पी के मैं इधर नूं आ रहा सी, बाई होरी मिले ने मैनूं, टैटू टूटू फुल पवाए हुए ने बाई होरां ने, कन्नी मुंदरां। की हाल आ बई? वधिया बई, वधिया। की नाम की है बई तुहाडा? बाई जोर। अच्छा जोरे वीरे, टैटू दा की राज आ सब तो पहला? बई टैटू बस शुरू चो शौक ही सी टैटूआं दा, ते काफ़ी टाइम तो बस शौक ही सी। एक ना बई टैटू ना अलग जी बंदे दी पहचान बन जाती है, भी हाँ बंदा उत्थे मिलिया सी आपां नूं। हुण जे तुहानूं जो बंदे मिलणगे तां मेरी एक अलग जी पहचान होई, भी टैटू वाला बंदा आपां यूनिवर्सिटी मिलिया सी। अच्छा, अट्रैक्ट करन वास्ते? करन वास्ते हाँ बई। हाँ कुड़ियां नूं अट्रैक्ट करन वास्ते? ना ना बई ओह चक्कर नहीं हैगा, मुंडे नूं अट्रैक्ट करन वास्ते, लिंक अगे तों अगे बनाउण वास्ते वधिया, भी हाँ भी बंदे नूं पहचान रही बंदा आपां नूं मिलिया सीगा। ਕਿਹੜੇ ਕਿਹੜੇ ਟੈਟੂ ਬਣਵਾਏ ਹੋਏ ਨੇ, ਥੋੜ੍ਹਾ ਜਿਹਾ ਟੈਟੂਆਂ ਬਾਰੇ ਦੱਸੋ। ਬਈ ਇਹ ਤਾਂ ਗੋਕੂ ਆ, ਛੋਟੇ ਹੁੰਦੇ ਮੈਂ ਕਾਰਟੂਨ ਬਹੁਤ ਦੇਖਦਾ ਸੀਗਾ, ਅਤੇ ਇਹ ਸਭ ਤੋਂ ਫਸਟ ਫੋਟੋ ਆ ਮਾਤਾ ਦੀ, 4 ਸਾਲ ਪਹਿਲਾਂ ਬਣਾਈ ਸੀ ਮੈਨੇ, ਸਭ ਤੋਂ ਫਸਟ ਟੈਟੂ ਮੇਰਾ ਹੀ ਸੀਗਾ। ਮਾਤਾ ਵਾਸਤੇ ਟੈਟੂ ਬਣਵਾਇਆ ਸੀਗਾ, ਕਿੰਨਾ ਕੁ ਪਿਆਰਾ ਮਾਂ ਦੇ ਨਾਲ? ਬਈ ਬਸ ਕੁਛ ਕਹਿ ਨਹੀਂ ਸਕਦਾ ਮਾਤਾ ਬਾਰੇ, ਤਾਂ ਮੈਂ ਇੰਨਾ ਕੁ ਪਿਆਰਾ ਲਫ਼ਜ਼ ਹੀ ਨਹੀਂ ਹੈਗੇ ਬੋਲਣ ਜੋਗੇ। ਅੱਛਾ, ਕਿਤੇ ਕੋਈ ਗਲਤੀ ਹੁੰਦੀ ਆ, ਸਭ ਤੋਂ ਪਹਿਲਾਂ ਸਾਥ ਫਿਰ ਮੰਮੀ ਦਿੰਦੇ ਨੇ? ਹਾਂਜੀ ਹਾਂ ਬਈ ਬਿਲਕੁਲ। ਯਾਨੀ ਕਿ ਕੋਈ ਕੁੜੀ ਕਾੜੀ ਜੇ ਪਸੰਦ ਆ ਗਈ, ਮੰਮੀ ਨੂੰ ਦੱਸ ਦੇਣਾ ਚਾਹੀਦਾ ਕਿ ਨਹੀਂ ਦੱਸਣਾ? ਹਾਂ ਬਈ ਦੱਸ ਦੇਣਾ ਚਾਹੀਦਾ ਮਾਤਾ ਨੂੰ ਤਾਂ। ਖੁੱਲੀ ਛੂਟ ਆ ਮੰਮੀ ਵੱਲੋਂ? ਛੂਟ ਆ ਬਾਈ, ਖੁੱਲੀ ਛੂਟ ਆ, ਘਰ ਦੇ ਕਹਿੰਦੇ ਬਸ ਕੱਢ ਕੇ ਨਾ ਲੈ ਕੇ ਜਾਓ, ਚਾਹੇ ਦੱਸ ਦਿਓ। ਅਤੇ ਯਾਰਾਂ ਦੋਸਤਾਂ ਦੇ ਨਾਲ ਆਏ ਹੋਏ ਹੋ ਬਾਈ ਇੱਥੇ? ਹਾਂ ਬਈ ਆਪਣੇ ਖਾਸ ਭਰਾ ਨੇ। ਅੱਛਾ, ਕੀ ਨਾਮ ਆ ਬਾਈ ਇਹਨਾਂ ਦਾ? ਨਾਮ ਜ਼ਰੂਰ ਦੱਸੋ। ਬਈ ਵੀਰੇ ਨਾਮ ਹੈਗਾ ਹਾਰਡੀ, ਉਹ ਰਾਜ ਆ ਬਾਈ। ਰਾਜ? ਅੱਛਾ, ਰਾਜ ਕਰਨ। ਰਾਜ ਕਰਨ ਕਿੰਨਾ ਕੁ ਰਾਜ ਕਰਦੇ ਹੋ ਫਿਰ? ਰਾਜ ਕਰਨ ਅੱਜ ਬਸ ਦੁਨੀਆ ਤੇ ਰਾਜ ਕਰਨ ਆਏ ਆਪਾਂ, ਹੋਰ ਕੀ ਕਰਨਾ ਆਪਾਂ ਨੇ। ਅੱਛਾ, ਜੈ ਰੰਦਾ ਵੇਦਾ, ਮੈਂ ਪੂਰਾ ਡਾਇਲੋਗ ਬੋਲਣ ਡਿਆ ਵੀ ਦੁਨੀਆ ਤੇ ਰਾਜ ਕਰਨ। ਹਾਂ ਰਾਜ ਕਰ ਰਹੇ ਆਪਾਂ, ਦੁਨੀਆ ਦੇ ਨਜ਼ਾਰੇ ਲੈ ਰਹੇ ਹਾਂ, ਹੋਰ ਤਾਂ ਕੁਛ ਨਹੀਂ, ਜਦ ਤੱਕ ਭਰਾ ਨਾਲ ਨੇ ਨਜ਼ਾਰੇ ਹੀ ਨਜ਼ਾਰੇ ਨੇ। ਤੁਸੀਂ ਦੱਸੋ ਬਾਈ ਕੀ ਹਾਲ ਚਾਲ ਨੇ? ਵਧੀਆ ਵੀਰੇ, ਤੁਸੀਂ ਬਸ ਦੱਸੋ। ਅੱਛਾ ਬਾਈ, ਸਭ ਤੋਂ ਪਹਿਲਾਂ ਬਹੁਤ ਸੋਹਣੀ ਦਸਤਾਰ ਬੰਨੀ ਹੋਈ ਆ ਤੁਹਾਨੂੰ, ਇਹਦੇ ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦਸਤਾਰ ਦੀਆਂ। ਅੱਛਾ ਬਾਈ, ਤੁਹਾਡੇ ਵਾਸਤੇ ਤਿੰਨਾਂ ਵਾਸਤੇ ਇੱਕ ਛੋਟਾ ਜਿਹਾ ਸਵਾਲ ਆ, ਵੀ ਯਾਰੀ ਦੋਸਤੀ ਕਿੱਥੇ ਕਿੱਥੇ ਮੈਟਰ ਕਰਦੀ ਆ ਬੰਦੇ ਦੇ ਵਾਸਤੇ, ਅਤੇ ਕਿੰਨਾ ਕੁ ਕੰਮ ਆਉਂਦੀ ਆ ਯਾਰੀ ਦੋਸਤੀ, ਕਿੱਥੇ ਕਿੱਥੇ ਬੰਦੇ ਦੇ ਕੰਮ ਆਉਂਦੀ ਆ? ਬਈ ਯਾਰੀ ਦੋਸਤੀ ਮੈਟਰ ਤਾਂ ਔਖੇ ਟਾਈਮ 'ਚ ਕਰਦੀ ਆ, ਬਟ ਜਿਹੜੇ ਅੱਜ ਦੇ ਕੱਲ੍ਹ ਦੇ ਮਤਲਬ ਯਾਰੀ ਦੋਸਤੀਆਂ, ਤੁਹਾਨੂੰ ਪਤਾ ਹੀ ਆ ਔਖੇ ਪੈਣ 'ਤੇ ਕੋਈ ਨਹੀਂ ਖੜਦਾ ਹੈਗਾ, ਸਭ ਨਾਮ ਦੀ ਯਾਰ ਦੋਸਤ ਹੁੰਦਾ, ਕੋਈ ਹੁੰਦਾ ਸਮਾਂ ਜਿਹੜਾ ਔਖੇ ਟਾਈਮ 'ਤੇ ਖੜੂਗਾ, ਜਿੱਥੇ ਯਾਰ ਖੜ ਗਏ ਉੱਥੇ ਹੋਰ ਕੋਈ ਨਹੀਂ ਖੜ ਸਕਦਾ, ਜਿੱਥੇ ਸਹੀ ਗੱਲ ਹੈ, ਯਾਰਾਂ ਦੇ ਸਿਰ 'ਤੇ ਹੁੰਦਾ ਜੋ ਕੁਛ ਹੁੰਦਾ ਬਾਈ, ਯਾਰ ਬਹੁਤ ਘੈਂਟ ਨੇ ਸਾਡੇ, ਸਿਰੇ ਨੇ ਪੂਰੇ। ਅੱਛਾ, ਅਤੇ ਸਿੰਗਲ ਔਰ ਕਮਿਟਡ? ਸਿੰਗਲ। ਕਮਿਟਡ ਸਿੰਗਲ ਆ ਬਾਈ ਆਪਾਂ ਦਾ। ਅੱਛਾ, ਤੁਹਾਡਾ ਬਾਈ ਕਮਿਟਡ, ਤੁਸੀਂ ਦੋਨੋਂ ਜਣੇ ਸਿੰਗਲ? ਕਦੇ ਇੰਟਰਸਟ ਰੱਖਿਆ ਨਹੀਂ ਆ ਕੰਮਾਂ 'ਚ ਯਾਰ, ਕਦੇ ਕਿਹਾ ਨਹੀਂ ਫਿਰ ਇਹਨੂੰ ਵੀ ਯਾਰ ਤੂੰ ਇਕੱਲਾ ਸਹੇਲੀ ਬਣਾਈ ਫਿਰਦਾ ਐਸੀ? ਬਾਈ ਆਪਾਂ ਕਦੇ ਕਿਹਾ ਹੀ ਨਹੀਂ ਯਾਰ। ਅੱਛਾ, ਗੱਲ ਕਲਵੀਰ ਝਿੰਜਰ ਵਾਲੀ ਹੋ ਗਈ ਵੀ ਯਾਰ ਤਾਂ ਮੇਰੇ ਘੈਂਟ ਨੇ ਪਰ ਘੈਂਟ ਨਦੀਆਂ ਨੇ ਸੀ। ਹਾਂ ਜਮਾਂ ਉਹੀ ਗੱਲ। ਅੱਛਾ ਬਾਈ, ਹੋਰ ਦੱਸੋ ਇੱਥੇ ਯੂਨੀਵਰਸਿਟੀ ਫਿਰ ਕਿਵੇਂ ਦਾ ਮਾਹੌਲ ਹੁੰਦਾ ਜਦੋਂ ਤੁਸੀਂ ਇੱਥੇ ਆਉਂਦੇ ਹੋ? ਬਾਈ ਬਸ ਜਦੋਂ ਅੰਦਰ ਇੰਟਰ ਹੋਈ ਯੂਨੀਵਰਸਿਟੀ, ਬਾ ਆਪਣੇ ਭਰਾ ਨਾਲ ਹੀ ਹੁੰਦੇ ਨੇ ਸਾਰੇ, ਵੀ ਵਧੀਆ ਮਾਹੌਲ ਹੁੰਦਾ, 15-20 ਮੁੰਡੇ ਯਾਰ ਦੋਸਤ, ਬਾਹਰ ਨਿਕਲਦਾ ਜੀ ਨਹੀਂ ਕਰਦਾ, ਨਜ਼ਾਰੇ ਨੇ ਜ਼ਿੰਦਗੀ ਦੇ ਜੋ ਗੱਲ ਆ। ਯੂਨੀਵਰਸਿਟੀ ਬਹੁਤ ਵਧੀਆ ਸਿਸਟਮ ਆ, ਮਤਲਬ ਨਜ਼ਾਰੇ ਬਹੁਤ ਨੇ ਯੂਨੀਵਰਸਿਟੀ। ਅੱਛਾ ਬਾਈ, ਕੋਈ ਐਕਟਰ ਜਾਂ ਸਿੰਗਰ ਕੋਈ ਫੇਵਰੇਟ ਹੋਵੇ ਤੁਹਾਡਾ? ਬਾਈ ਐਕਟਰ ਦਾ ਕੋਈ ਫੇਵਰੇਟ ਨਹੀਂ ਹੈਗਾ, ਸਿੰਗਰ ਦਾ ਸਿੱਧੂ ਮੂਸੇਵਾਲਾ ਸੀਗਾ ਬਾਈ। ਸਿੰਗਰ ਤਾਂ ਇੱਕ ਸੀ ਮੂਸੇਵਾਲਾ, ਸਿਰਾ ਗੱਲਬਾਤ ਆ ਬਾਈ, ਸਿੰਗਰ ਸੀ ਬਸ, ਸਿਰਾ ਚ ਰਾਜ ਕਰੂਗਾ, ਹਮੇਸ਼ਾ ਰਾਜ ਕਰੂਗਾ। ਤੇ ਦੋ ਲਫ਼ਜ਼ ਫਿਰ ਸਿੱਧੂ ਮੂਸੇਵਾਲੇ ਦੇ ਗਾਣੇ ਦੇ ਕੋਈ ਵੀ ਹੋ ਜਾਏ? ਬਾਈ ਗਾਊਗਾ ਬਾਈ ਸਿੱਧੂ ਮੂਸੇਵਾਲਾ ਦੇ ਗਾਣੇ ਦਾ, ਬਾਈ ਦੀ ਆਵਾਜ਼ ਬੜੀ ਘੈਂਟ ਆ, ਸਾਰਿਆਂ ਤੋਂ ਸੁਣਦੇ ਆਪਾਂ ਤੁਹਾਡੇ ਤੋਂ ਸ਼ੁਰੂਆਤ ਕਰਦੇ ਆ। ਚਲੋ ਇੱਦਾਂ ਹੀ ਬੋਲ ਦਿਓ ਨਾ ਵੀ ਹਾਂ ਸਾਨੂੰ ਇਹ ਗਾਣਾ ਬੜਾ ਪਸੰਦ ਹੈ, ਤੁਸੀਂ ਬੋਲੋ ਪਹਿਲਾਂ। ਬਾਈ ਪਹਿਲਾਂ ਉਹ ਲੈਣੀ ਹੁੰਦੀ, ਕੋਈ ਇੱਥੇ ਆਰਮੀ ਨਹੀਂ ਇਕੱਲਾ ਹੀ ਵਨ ਮੈਨ ਆ, ਕੋਈ ਆਰਮੀ ਨਹੀਂ ਬਾਈ ਇਕੱਲਾ ਹੀ ਵਨ ਮੈਨ ਆ, ਲਾਈਨ ਤੇ ਬਥੇਰੀਆਂ ਨੇ ਪਰ ਸਭ ਤੋਂ ਇੱਕ ਉਹਦਾ ਤੱਕਾ, ਸਾਡਾ ਤੱਕਾ ਚੱਲਦਾ ਆਈ ਲਾਈਨ ਤੇ, ਯੂਨੀਵਰਸਿਟੀ 'ਚ ਵੀ ਤੱਕਾ ਹੀ ਚਲਾਉਣਾ ਆਪਣਾ। ਜਿਹੜਾ ਬ੍ਰੋ ਹੁਣੇ ਗਾਣਾ ਆਇਆ ਨਿਊ ਵਾਚ ਬਾਈ, ਸਿਰਾ ਗੱਲਬਾਤ ਆ, ਪੂਰੀ ਅੱਤ ਕਰਾਉਂਦਾ ਬੰਦਾ, ਬਹੁਤ ਘੈਂਟ ਗੱਲਬਾਤ ਆ ਬਾਈ ਉਹਦੀ। ਚਲੋ ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਮੇਰਾ ਸ਼ੋਅ ਦੇਖ ਲਿਓ ਆਊਟ ਰੂਟ ਗੇੜੀ, ਜੇ ਪਸੰਦ ਆਇਆ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਨੇ ਨੇ।
ਧੰਨਵਾਦ ਬਹੁਤ ਬਹੁਤ ਤੁਹਾਡਾ, ਥੈਂਕ ਯੂ ਬਾਈ, ਥੈਂਕ ਯੂ, ਮਿਹਰਬਾਨੀ ਮਿਹਰਬਾਨੀ ਮਿਹਰਬਾਨੀ। ਸੋ ਆਓ ਜੀ, ਇੱਦਾਂ ਦੇ ਸਟੂਡੈਂਟਸ ਨਾਲ ਹੋਰ ਗੱਲਬਾਤ ਕਰਾਂਗੇ, ਆਪਾਂ ਚੱਲਦੇ ਹਾਂ ਅੱਗੇ। ਕਰਨ ਔਜਲੇ ਦਾ ਇੱਕ ਗਾਣਾ ਬੜਾ ਮਸ਼ਹੂਰ ਚੱਲ ਰਿਹਾ ਅੱਜ ਕੱਲ੍ਹ, ਕਹਿੰਦਾ ਉੱਦਾਂ ਪੰਗੇ ਲੱਗਦੇ ਆ ਪਰ ਉਹਨੂੰ ਚੰਗੇ ਲੱਗਦੇ ਆ, ਤਾਂ ਹੀ ਸੋਚਾਂ ਵਾਲਾਂ 'ਚ ਕੁੰਡਲਾਂ ਪਵਾ ਲਾਂ। ਤੁਹਾਡੇ ਵਾਲ ਕੁੰਡਲੇ ਨੇ ਤਾਂ ਕਰਕੇ ਗੱਲ ਕਹਿਤੀ। ਠੀਕ ਆ ਬਾਈ, ਥੈਂਕ ਯੂ ਬ੍ਰੋ। ਹੋਰ ਬਾਈ, ਬਿੱਲੇ ਬਿੱਲੇ ਇਕੱਠੇ ਹੋ ਗਏ ਤੁਸੀਂ? ਹਾਂ, ਬਿੱਲੇ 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 ਰਲ ਕੇ ਕੰਮ ਖਰਾਬ ਹੋਇਆ ਫਿਰ ਕੋਈ। ਅੱਛਾ ਬਾਈ, ਕਾਕੇ ਦਾ ਗਾਣਾ ਸੀਗਾ, ਬਿੱਲੋ ਬੱਗੇ ਬਿੱਲਿਆਂ ਦਾ ਕੀ ਕਰੇਗੀ, ਕੀ ਕਰੇਗੀ ਯਾਰ ਆਪਣਾ ਉਹ? ਉਹ ਦੱਸੇ ਕੀ ਕਰੂਗੀ ਹੁਣ, ਆਪਾਂ ਨੂੰ ਤਾਂ ਪਤਾ ਨਹੀਂ ਹੈਗਾ। ਦੋਵਾਂ ਨੂੰ ਹਾਂ ਨਹੀਂ, ਭੰਬੜ ਭੂਸੇ 'ਚ ਪਾਇਆ ਹੋਇਆ ਉਹਨੇ। ਹੋਰ ਉਹ ਕਾਕੇ ਨੂੰ ਬਿੱਲਾ ਲੱਭ ਕੇ ਗਿਆ ਸੀਗਾ, ਜਦੋਂ ਕਾਕੇ ਦਾ ਗੀਤ ਆਇਆ ਸੀਗਾ, ਕਹਿੰਦਾ ਬਿੱਲਾ ਲੱਭ ਗਿਆ, ਹੈ ਨਾ? ਬਿੱਲਾ ਲੱਭ ਗਿਆ ਬਾਈ। ਯੂਨੀਵਰਸਿਟੀ ਪੜ੍ਹਦੇ ਹੋ? ਵੀਰੇ ਨਜ਼ਾਰੇ ਲੈਂਦੇ, ਪੜ੍ਹਨ ਪੁੜਨ ਵਾਲਾ ਕੰਮ ਤਾਂ ਹੈ ਹੀ ਨਹੀਂ। ਪਾਸ ਆਊਟ ਹੋ ਗਏ? ਨਾ ਨਾ, ਵਿਹਲੇ ਹੀ ਆ ਬਾਈ ਜਿਵੇਂ। ਅੱਛਾ ਬਾਈ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ? ਆਪਾਂ ਪਾਤਰਾਂ ਤੋਂ ਬਾਈ। ਅੱਛਾ, ਕੀ ਨਾਮ ਕੀ ਆ ਬਾਈ ਤੁਹਾਡਾ? ਮੇਰਾ ਨਾਮ ਦਲੇਰ ਬਾਈ। ਅੱਛਾ, ਤੁਹਾਡਾ ਕੀ ਨਾਮ ਆ ਬਾਈ? ਮਨਦੀਪ ਆ ਬਾਈ। ਅੱਛਾ, ਯਾਰ ਦੋਸਤ ਹੋ ਬਾਈ ਦੋਏ ਨੇ? ਨਹੀਂ ਨਹੀਂ, ਭਾਈ ਆ ਵੀਰੇ। ਯਾਰ ਯਾਰੀ ਯੂਰੀ ਤਾਂ ਪਹਿਲਾਂ ਹੁੰਦੀ, ਹੁਣ ਤਾਂ ਭਰਾ ਗਏ। ਅੱਛਾ, ਭਰਾ। ਅੱਛਾ, ਯਾਰ ਦੋਸਤ ਦੀ ਫਿਰ ਕੋਈ ਇੱਕ ਸ਼ਰਾਰਤੀ ਗੱਲ ਚੇਤੇ ਹੋਵੇ ਵੀ ਯਾਰ ਇਹਨੇ ਉੱਥੇ ਮਰਵਾ ਢਾਈ ਬੰਦੇ ਨੇ ਪਰ ਬੱਚਾ ਬਚ ਗਏ? ਗੱਲਾਂ ਹੀ ਬਹੁਤ ਨੇ ਬਾਈ, ਪਤਾ ਹੀ ਨਹੀਂ ਕਿਹੜੀ ਕਿਹੜੀ। ਕੋਈ ਇੱਕ ਗੱਲ ਤੁਸੀਂ ਦੱਸੀ ਬਈ, ਪਤਾ ਹੀ ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਗੱਲਾਂ ਹੀ ਇੰਨੀਆਂ ਕਿ ਨਹੀਂਗੀਆਂ। ਅੱਛਾ, ਹੋਰ ਇਹ ਛੱਤਰੇ ਪਵਾਉਂਦੇ ਨੇ ਜਿੱਥੇ ਲੈ ਕੇ ਜਾਂਦੇ ਨੇ। ਤੁਸੀਂ ਬਾਈ ਦੱਸੋ ਕੋਈ ਗੱਲ ਬਈ। ਗੱਲ ਤਾਂ ਕਿਹਾ ਨਾ, ਅਸੀਂ ਲੜਾਈ 'ਚ ਵੱਗ ਗਏ ਕਿਹਾ, ਅਤੇ ਸਕੂਟਰ ਲੈ ਗਏ ਸਾਡੇ ਵਾਲਾ। ਉਹ ਸਕੂਟਰ ਹੈ ਇਹ ਜਿਹਾ ਵੀ ਚੱਲਦਾ ਇੰਨਾ ਘੈਂਟ ਫੁੱਲ, ਅਸੀਂ ਲੜਾਈ 'ਤੇ ਲੈ ਗਏ, ਲੜਾਈ 'ਤੇ ਵੱਗੇ, ਉੱਥੇ ਜਾ ਕੇ ਸਕੂਟਰ ਹੀ ਨਹੀਂ ਸਟਾਰਟ ਹੋਇਆ। ਐਂ ਸੀਗਾ ਜੇ ਸਕੂਟਰ ਨਾ ਸਟਾਰਟ ਹੁੰਦਾ ਸਾਡਾ ਬਣ ਗਿਆ ਸੀ ਕੰਮ। ਸ਼ੁਕਰ ਕਰੋ ਬੰਦੇ ਆ ਹੀ ਨਹੀਂ ਹੈਗੇ ਲੜਾਈ ਵਾਲੇ, ਇਹਦਾ ਪਤਾ ਨਹੀਂ ਬਾਬੇ ਦੀ ਮਿਹਰ ਦੀ ਬਚ ਗਈ। ਅੱਛਾ ਬਾਈ, ਫਿਰ ਯੂਨੀਵਰਸਿਟੀ ਇੱਕ ਕੁੜੀਆਂ ਵੀ ਹੁੰਦੀਆਂ ਨੇ ਅੱਗੇ ਪਿੱਛੇ, ਕੁਦਰਤ ਦੀ ਖੂਬਸੂਰਤੀ ਨਿਹਾਰਦੇ ਹੋ ਫਿਰ? ਨਿਹਾਰਦੇ ਹਾਂ ਵੀਰੇ, ਕੀ ਕਰੀਏ, ਨਿਹਾਰੀ ਜਾਂਦੇ ਹਾਂ ਪਰ ਸਾਡੇ ਕਿਹੜੀ ਦੇਖਦੀ ਨਹੀਂ ਹੈਗੀ ਕੋਈ, ਔਖਾ ਹੀ ਹੋਇਆ ਪਿਆ ਹੈਗਾ, ਜੇ ਕਿਸੇ ਨੂੰ ਪੁੱਛ ਲਈ ਅਗਲੀ ਗੱਲ ਨਹੀਂ ਕਰਦੀ ਹੈਗੀ। ਇਹਨੂੰ ਤਾਂ ਦੇਖ ਕੇ ਐਂ ਕਹਿੰਦੇ ਹੁੰਦੇ ਤਾਂ ਪਹਿਲੀ 3-4 ਨਾਲ ਹੋਊਗੀ ਗੱਲਬਾਤ। ਸਾਡੇ ਨਾਲ ਹੁੰਦਾ ਹੀ ਆਈ ਆ ਬਿੱਲਿਆਂ ਨਾਲ, ਪਤਾ ਕੀ ਆ, ਮੁੰਡੇ ਨੂੰ ਤਾਂ ਦੇਖ ਕੇ ਵਾਲੀ ਕਹਿ ਦਿੰਦੇ ਹੋ, ਤਾਂ 3-4 ਨਾਲ ਹੋਊ, ਆਪਦਾ ਨਹੀਂ ਦੇਖਦੇ ਵੀ ਕਿੰਨੇ ਨਾਲ ਆ ਗਈ। ਅੱਛਾ ਬਾਈ, ਇੱਕ ਸੋਹਣਾ ਜਿਹਾ ਸਵਾਲ ਤੁਹਾਨੂੰ, ਪੰਜਾਬੀ ਮਾਂ ਬੋਲੀ ਹੈ ਨਹੀਂ, ਪੰਜਾਬੀ ਮਾਂ ਬੋਲੀ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਅੱਜ ਕੱਲ੍ਹ ਦੇ ਜਵਾਕ ਥੋੜ੍ਹਾ ਜਿਹਾ ਹਿੰਦੀ ਸਲੈਂਗ ਹੋ ਗਿਆ ਜਾਂ ਅੰਗਰੇਜ਼ੀ ਵਾਲੇ ਆ ਗਏ, ਕੂਲ ਡੂਡ ਆ ਗਏ, ਤੁਸੀਂ ਦੱਸੋ ਬਈ। ਜਿਹੜਾ ਆਪ ਦਾ ਟੱਚ ਆ, ਜਿਹੜਾ ਆਪਦੀ ਬੋਲਣ 'ਚ ਸਵਾਦ ਆਉਂਦਾ, ਹੈ ਨਾ, ਕੋਈ ਮਰਜ਼ੀ ਬੋਲ ਲੈ, ਜੇ ਆਪਾਂ ਜਿੰਨਾ ਜਿਹੜਾ ਐਂ ਲਾ ਲਾ ਆਪਾਂ ਪੰਜਾਬੀ ਆਗੇ, ਜੇ ਆਪਾਂ ਗਾਲ ਕੱਢ ਕੇ ਨਹੀਂ ਬੋਲਾਂਗੇ, ਕੋਈ ਕਰਕੇ ਨਹੀਂ ਬੋਲਾਂਗੇ ਇੱਕ ਦੂਜੇ ਨੂੰ, ਉਹਦਾ ਜਿਹੜਾ ਸਵਾਦ ਹੀ ਨਹੀਂ ਆਉਂਦਾ, ਪਤਾ ਹੀ ਲੱਗਦਾ ਪੰਜਾਬੀ ਆਗੇ ਆਪਾਂ, ਜਿੱਥੇ ਮਰਜ਼ੀ ਵਗ ਜਾਈਏ ਉਹ ਚੀਜ਼ ਦਾ ਸਵਾਦ ਨਹੀਂ ਆਉਂਦਾ, ਪਰ ਨਹੀਂ ਆਪਾਂ ਬਾਹਰ ਵਗ ਜਾਈਏ, ਇੱਥੇ ਮਰਜ਼ੀ ਵਗ ਜਾਈਏ, ਜਿੰਨਾ ਚਿਰ ਆਪਦੀ ਨਹੀਂ ਬੋਲਦੇ ਹੈਗੇ, ਸਾਲਾ ਢਿੱਡ 'ਚੋਂ ਸਕੂਨ ਨਹੀਂ ਆਉਂਦਾ ਹੈਗਾ ਜੀ ਆਪਾਂ ਬੋਲ ਰਹੇ ਹਾਂਗੇ। ਅੱਛਾ ਬਾਈ, ਕਿਹੜੇ ਸਿੰਗਰ ਜਾਂ ਐਕਟਰ ਦੇ ਫੈਨ ਹੋ? ਆਪਾਂ ਤਾਂ ਵੀਰੇ ਕਿਸੇ ਦੇ ਨਹੀਂ ਹੈਗੇ ਯਾਰ, ਕੋਈ ਇੱਕ ਤਾਂ ਫੈਨ ਕੋਈ ਸੁਣ ਲੈਂਦੇ ਹਾਂ ਬਾਈ, ਜਿਹੜਾ ਚੱਲ ਪਿਆ ਚੱਲ ਪਿਆ, ਜਿਹੜਾ ਸਿਸਟਮ ਹੈਗਾ, ਜਿਹੜਾ ਲੋਟ ਬਹਿ ਗਿਆ ਬਹਿ ਗਿਆ, ਉਹੀ ਹੈਗਾ। ਕੋਈ ਇੱਕ ਗਾਣਾ ਹੋ ਜਾਏ ਜਿਹੜਾ ਇੱਕ ਦੂਜੇ ਨੂੰ ਡੈਡੀਕੇਟ ਕਰਨਾ ਚਾਹੋ? ਆਉਂਦਾ ਹੀ ਨਹੀਂ ਬਈ, ਬਾਤ ਤਾਂ ਦੇਖ ਲਾ ਯਾਰ, ਬਾਤ ਤਾਂ ਮਹਾਂ ਨਿਕਲ ਰਹੀ ਹੈਗੀ। ਫਿਰ ਵੀ ਇੱਕ ਦੋ ਲਾਈਨਾਂ ਇੱਦਾਂ ਹੀ ਬੋਲ ਦੋ। ਨਹੀਂ ਨਹੀਂ ਬਈ ਯਾਰ, ਕੁਛ ਵੀ ਨਹੀਂ ਆਉਂਦਾ ਹੈਗਾ। ਕੀ ਹਾਲ ਆ ਬਾਈ? ਵਧੀਆ ਵੀਰੇ, ਚੜ੍ਹਦੀ ਕਲਾ, ਤੁਸੀਂ ਸੁਣਾਓ ਕਿੱਦਾਂ? ਵਧੀਆ ਵਧੀਆ, ਕੀ ਨਾਮ ਆ ਬਾਈ ਤੁਹਾਡਾ? ਗੁਰਵਿੰਦਰ ਸਿੰਘ ਵੀਰੇ। ਅੱਛਾ ਗੁਰਵਿੰਦਰ, ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਪਾਤਰਾਂ ਸ਼ਹਿਰ ਤੋਂ ਵੀਰੇ, ਪਾਤੜਾਂ। ਅੱਛਾ ਪਾਤੜਾਂ ਦੇ ਭਾਈ ਆ ਸਾਰੇ, ਦੱਸਿਆ ਬਾਈ ਇਕੱਠੇ ਭਾਈ ਆ, ਮੈਂ ਕਿਹਾ ਇੱਕੋ ਸ਼ਹਿਰ ਦੇ ਆਗੇ। ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ? ਮੈਂ ਵੀਰੇ ਫ੍ਰੀ ਹਾਂ, ਪੜ੍ਹਦੇ ਪੜ੍ਹਾਈ ਤਾਂ ਹੋ ਗਈ ਆ। ਅੱਛਾ ਅੱਛਾ ਬਾਈ, ਇੱਕ ਹੋਰ ਆਪਣੇ ਨਾ ਇੱਥੇ ਰੁਝਾਨ ਜਿਹਾ ਬੜਾ ਆਇਲਸ ਕਰਨ ਦਾ ਪੰਜਾਬੀਆਂ ਦੇ ਵਿੱਚ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਸਾਡੇ ਤਾਂ ਹੁੰਦੀ ਨਹੀਂ ਬਾਈ, ਤਾਂ ਡੌਂਕੀ ਵਾਲੇ ਆਗੇ, ਡੌਂਕੀ ਵਾਲੇ ਆ ਵੀਰੇ, ਦੋ ਵਾਰੀ ਮੁੜਿਆ, ਹੁਣ ਤੀਸਰੀ ਵਾਰੀ ਜਾਣਾ ਗਾ। ਕਿੱਥੋਂ ਮੁੜ ਕੇ ਆਇਓ ਫਿਰ? ਮੈਂ ਜਪਾਨ ਤੋਂ ਵੀਰੇ। ਬੜਾ ਖਤਰਨਾਕ ਜਿਹਾ ਸ਼ਹਿਰ ਤੋਂ ਮੁੜ ਕੇ? ਹੋਰ ਭਰਾਵਾ, ਉੱਥੇ ਫੜ ਲਏ ਸਾਈਆਂ ਨੇ, ਕੀ ਕਰੀਏ। ਅੱਛਾ ਬਾਈ, ਆਹ ਟੈਟੂ ਪਵਾਇਆ ਹੋਇਆ ਤੁਸੀਂ, ਆਹ ਦਿਖਾਓ ਕੈਮਰਾ ਮੈਨੂੰ, ਮੈਂ ਇੱਕ ਵਾਰ ਕਹੂੰਗਾ, ਇਹਦਾ ਰਾਜ ਕੀ ਆ ਬਾਈ? ਰਾਜ ਤਾਂ ਮੈਨੂੰ ਵੀ ਨਹੀਂ ਪਤਾ, ਮੈਂ ਵੀ ਰੀਸ ਚੀਜ਼ ਪਾ ਲਿਆ ਭਰਾਵਾ। ਅੱਛਾ, ਕਿੰਨਾ ਕੁ ਦੁੱਖ ਦਰਦ ਪੀੜਾ ਹੁੰਦੀ ਆ ਇਹ ਪਾਉਣ ਦੇ? ਨੋਰਮਲ ਆ, ਕੋਈ ਜ਼ਿਆਦਾ ਖਾਸ ਨਹੀਂ, ਜਿੰਨੀ ਕੁ ਸੂਈ 'ਚ ਬੋਨੇ ਉਹਨਾਂ ਕੀ ਹੁੰਦਾ, ਜ਼ਿਆਦਾ ਖਾਸ ਨਹੀਂ ਹੁੰਦਾ। ਅੱਛਾ, ਬਾਈ ਹੋਰੀ ਸਿੰਗਲ ਨੇ? ਹਾਂ ਵੀਰੇ ਸਿੰਗਲ ਨੇ। ਅਤੇ ਤੁਸੀਂ? ਸਿੰਗਲ ਹੀ ਅਸੀਂ ਸਾਰੇ। ਇਹ ਵੀਰੇ 3-4 ਨਾਲ ਸਿੰਗਲ ਹੈਗਾ, ਇਹ ਐਂ ਨਹੀਂ ਪਤਾ ਵੱਧ ਵੀ ਹੁਣ ਦੱਸਦਾ ਹੈ ਨਹੀਂਗਾ, ਚਲੋ ਮਿਲਣਾ ਤਾਂ ਵੱਧ ਨਹੀਂ, 4-5 ਵਾਰੀ ਸਿੰਗਲ ਹੋਊਗਾ ਇਹ। ਦੋਨਾਂ ਤੋਂ ਇੱਕ, ਦੋਨਾਂ ਤੋਂ ਸਵਾਲ ਪੁੱਛਦਾ, ਸਿੰਗਲ ਰਹਿਣ ਦੇ ਵਿੱਚ ਜ਼ਿਆਦਾ ਸਵਾਦ ਆ ਕਮਿਟਡ? ਬਈ ਕਮਿਟਡ ਵੀ ਠੀਕ ਆ ਬੰਦਾ, ਹੈ ਨਾ, ਲਾਈਫ ਬੀਜੀ ਜੀ ਰਹਿੰਦੀ ਆ ਥੋੜ੍ਹੀ ਜੀ, ਅਤੇ ਸਿੰਗਲ ਬੰਦਾ, ਸਿੰਗਲ ਵੀ ਬੰਦਾ ਉਹ ਹੈਗਾ, ਸਿੰਗਲ ਹੈਗਾ
ਤਾਂ ਝੁਰਦਾ ਰਹਿੰਦਾ ਗਾ, ਠੀਕ ਹੈ। ਜੇ ਬੰਦੇ ਦੀ ਗੱਲ ਗੁੱਲ ਹੈਗੀ ਆ ਤਾਂ ਮਰਦਾ ਰਹਿੰਦਾ ਗਾ, ਕਿੱਥੇ ਆ ਕੀ ਕਰਦਾ ਗਾ ਇਹ ਕਰਦਾ ਗਾ, ਤਾਂ ਜਾਫੇ ਨੇ ਗੇ ਬੰਦੇ ਨੂੰ। ਸਿੰਗਲ ਬੰਦੇ ਨੂੰ ਆਉਣ ਜਾਣ ਦੀ ਟੈਨਸ਼ਨ ਨਹੀਂ ਰਹਿੰਦੀ ਭਰਾਵਾ, ਜਿੱਥੇ ਮਰਜ਼ੀ ਫਰੀ ਆਵੇ, ਅੱਧੀ ਰਾਤ ਜਦ ਮਰਜ਼ੀ ਆਵੇ, ਠੀਕ ਹੈ। ਅਤੇ ਹੁਣ ਜੇ ਕਮਿਟਡ ਹੁੰਦਾ ਤਾਂ ਬੰਦਾ 100 ਸਵਾਲ ਜਵਾਬ ਹੁੰਦੇ ਆ, ਕਿੱਥੇ ਸੀ, ਕੀ ਕਰਦਾ ਸੀ, ਕਿਹਦੇ ਨਾਲ ਸੀਗਾ, ਕਿੱਥੇ ਬਿਜ਼ੀ ਸੀਗਾ, ਫਿਰ 100 ਸਵਾਲ ਤੁਹਾਨੂੰ ਪਤਾ ਹੀ ਹੈ ਭਰਾਵਾ। ਹੁਣ ਸੱਚ ਨਿਕਲਿਆ, ਇੱਕ ਵਾਰ ਦੁਬਾਰਾ ਦੱਸ। ਨਹੀਂ ਵਿਆਹ ਹੋਇਆ ਬਈ, ਮੈਂ ਤਾਂ ਬੜਾ ਖੁਸ਼ ਜਿਹਾ ਹੋ ਕੇ, ਖੁਸ਼ੀ ਦੇ ਵਿੱਚ ਨਾ ਇੱਕ ਉਹ ਵੀ ਹੈ ਨਾਲ ਦੀ ਘੰਟਾ ਬਈ, ਆਪਣੇ ਕੋਈ ਚੱਕਰ ਨਹੀਂ ਹੈਗਾ, ਜਿੱਥੇ ਕਹਿੰਦੇ ਨੇ ਭਾਬੀ ਖੜਦੇ ਨੇ ਤੁਹਾਡੇ ਨਾਲ। ਹਾਂ ਹਾਂ ਖੜੂਗੀ, ਵਿਆਹ ਕੇ ਲੈ ਕੇ ਆਇਆ, ਵਿਆਹ ਕੇ ਲੈ ਕੇ, ਹਾਲੇ ਵਿਆਹ ਨਹੀਂ ਹੈ, ਹਜੇ ਇੰਗੇਜਡ ਹੀ ਹੋ, ਵਿਆਹ ਨਹੀਂ ਹਾਲੇ। ਚਲੋ ਬਈ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਅਤੇ ਇੱਕ ਟੰਗ ਟਵਿਸਟਰ ਆ ਤੁਹਾਡੇ ਵਾਸਤੇ, ਪੱਕੀ ਪੁੱਛੋ ਕੱਚੀ ਪੁੱਛੋ, ਕੱਚੀ ਪੁੱਛੋ ਪੱਕੀ ਪੁੱਛੋ, ਬੋਲ ਕੇ ਦੱਸੋ ਇੱਕ ਵਾਰ। ਇੱਕੋ ਪੁੱਛੋ ਦਾ ਪਤਾ ਵੀਰੇ ਯਾਰ, ਪੁੱਛੋ ਮੰਡੀ ਦਾ ਹੀ ਪਤਾ ਬੰਦਾ। ਚਲੋ ਮੈਂ ਬੋਲ ਨਹੀਂ ਰਿਹਾ, ਕੋਈ ਟੰਗ ਟਵਿਸਟਰ ਕੰਪਲੀਟ ਨਹੀਂ ਕਰ ਰਿਹਾ ਤੁਹਾਡੇ ਤੋਂ। ਚਲੋ ਇੱਦਾਂ ਕਰਿਓ ਬਾਈ, ਫਿਰ ਜਾਂਦੇ ਜਾਂਦੇ ਨਾ ਆਊਟ ਰੂਟ ਗੇੜੀ ਸ਼ੋਅ ਦਾ ਨਾਮ ਆਪਣੇ ਦਾ ਤੁਸੀਂ ਇੱਕ ਵਾਰ ਅਨਾਊਂਸ ਕਰ ਦਿਓ ਸਾਡੇ ਦਰਸ਼ਕ। ਆਊਟ ਰੂਟ ਗੇੜੀ, ਆਊਟ ਰੂਟ ਗੇੜੀ, ਠੀਕ ਹੈ, ਆਊਟ ਰੂਟ ਗੇੜੀ ਆ ਬਾਈ ਹੋਰਾਂ ਦਾ ਚੈਨਲ, ਘੈਂਟ ਗੱਲਬਾਤ ਬਾਈ ਹੋਰ ਦੀ ਦੇਖੋ ਬਾਈ, ਹੋਰ ਦਾ ਯੂਟਿਊਬ ਚੈਨਲ ਹੈਗਾ, ਘੈਂਟ ਗੱਲਬਾਤ ਬਾਈ, ਉਹਨੂੰ ਫੋਲੋ ਕਰੀਓ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਥੈਂਕ ਯੂ ਸੋ ਮੱਚ ਵੀਰੇ, ਥੈਂਕ ਯੂ ਵੀਰੇ, ਥੈਂਕ ਯੂ ਥੈਂਕ ਯੂ ਥੈਂਕ ਯੂ। ਆਓ ਜੀ ਅੱਗੇ ਚੱਲਦੇ ਹਾਂ ਆਪਾਂ, ਗੱਲਬਾਤ ਕਰਦੇ ਹਾਂ ਹੋਰਾਂ ਦੇ। ਮੈਂ ਲੰਘਿਆ ਆ ਰਿਹਾ ਸੀਗਾ, ਮੈਂ ਸਾਹਮਣੇ ਦੇਖਿਆ ਦੋ ਐਥਲੀਟ ਮੁੰਡੇ ਮੈਨੂੰ ਮਿਲੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਆਪਾਂ ਅੱਜ ਦੀ ਯੂਥ ਦੇ ਬਾਰੇ ਪੁੱਛਾਂਗੇ ਇਹਨਾਂ ਦੇ ਬਾਰੇ। ਬਾਈ ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਕੀ ਨਾਮ ਆ ਬਾਈ ਦੋਨਾਂ ਦਾ? ਮੇਰਾ ਨਾਮ ਸੰਦੀਪ ਸਿੰਘ। ਮੇਰਾ ਨਾਮ ਜਗਜੀਤ ਸਿੰਘ ਹੈ ਵੀਰੇ। ਅੱਛਾ ਬਾਈ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ? ਅਸੀਂ ਸਰ ਸੰਗਰੂਰ ਤੋਂ ਬਿਲੋਂਗ ਕਰਦੇ ਹਾਂ। ਸੰਗਰੂਰ ਤੋਂ ਬਾਈ ਦੋਨੇ ਭਾਈ? ਸੰਗਰੂਰ ਤੋਂ। ਅੱਛਾ ਭਾਈ ਹੋ? ਭਾਈ ਹੋ? ਹਾਂਜੀ ਹਾਂਜੀ, ਇਹ ਮੇਰਾ ਵੱਡਾ ਭਾਈ ਹੈ। ਇਹ ਵੱਡੇ ਭਾਈ ਲੱਗਦੇ, ਇਹ ਵੱਡੇ ਪਏ ਨੇ। ਬਸ ਫਰਕ ਆ, ਥੋੜ੍ਹਾ ਜਿਹਾ ਐਕਸੀਡੈਂਟ ਹੋ ਗਿਆ ਸੀ ਨਾ, ਉਹਦੇ ਕਰਕੇ ਪ੍ਰੋਬਲਮ ਆ ਗਈ ਸੀ ਇੱਦਾਂ। ਅੱਛਾ ਹਾਂਜੀ। ਅੱਛਾ ਬਾਈ, ਤੁਸੀਂ ਐਥਲੀਟ ਹੋ ਦੋਵੇਂ ਜਣੇ, ਅਤੇ ਅੱਜ ਕੱਲ੍ਹ ਦੀ ਯੂਥ ਦੇ ਬਾਰੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ? ਯਾਨੀ ਕਿ ਅੱਜ ਕੱਲ੍ਹ ਦੀ ਯੂਥ ਖੇਡਾਂ ਵੱਲ ਘੱਟ, ਬਾਹਰ ਵੱਲ ਜ਼ਿਆਦਾ ਪ੍ਰੋਤਸਾਹਨ ਦੇ ਰਹੇ ਨੇ ਆਪਣਾ, ਹੈ ਨਹੀਂ ਉੱਧਰ? ਬਾਈ ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਆ ਵੀ ਕੋਈ ਵੀ ਗੇਮ ਆ, ਜਿੰਨੇ ਵੀ ਪੇਰੈਂਟਸ ਨੇ, ਸਾਰੇ ਟੀਚਰ ਨੇ, ਕੋ ਸਾਹਿਬਾਨ ਨੇ, ਤਾਂ ਇੱਕ ਜ਼ਰੂਰੀ ਇਹ ਵੀ ਹਰੇਕ ਬੱਚੇ ਨੂੰ ਗੇਮਾਂ ਵੱਲ ਜ਼ਰੂਰੀ ਆ, ਕਿਉਂਕਿ ਬੱਚੇ ਬਾਹਰ ਨੂੰ ਜਾਈ ਜਾਂਦੇ ਨੇ ਤਾਂ ਯੂਥ ਆਪਣਾ ਸਾਰਾ ਬਾਹਰ ਹੀ ਚੱਲਿਆ ਜਾ ਰਿਹਾ, ਤਾਂ ਇੱਥੇ ਜਿੰਨੀਆਂ ਕੁ ਗੇਮਾਂ ਨੇ ਤਾਂ ਉਹਦੇ ਵਿੱਚ ਬੱਚੇ ਘੱਟਦੇ ਜਾ ਰਿਹਾ, ਜਿੱਦਾਂ ਕਿ ਗਰਲਸ ਨੇ, ਬੋਇਜ਼ ਨੇ, ਉਹਨਾਂ ਨੂੰ ਸਭ ਤੋਂ ਵੱਧ ਗੇਮ ਦੇ ਵਿੱਚ ਪ੍ਰੋਵਾਈਡ ਕਰਨਾ ਜ਼ਰੂਰੀ ਆ, ਕਿਉਂਕਿ ਹੌਸਲਾ ਸਭ ਤੋਂ ਮੇਨ ਵੱਡੀ ਚੀਜ਼ ਆ। ਅੱਛਾ ਬਈ, ਇੱਕ ਗੱਲ ਮੰਨੀ ਜਾਂਦੀ ਹੈ, ਕਹਿੰਦੇ ਹੁੰਦੇ ਨੇ ਵੀ ਗੇਮ ਦੇ ਵਿੱਚ ਨਾ ਅੱਜ ਕੱਲ੍ਹ ਨਸ਼ਾ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ, ਬੱਚੇ ਗੇਮ ਨਸ਼ਾ ਕਰਕੇ ਖੇਡਦੇ ਨੇ, ਤੁਹਾਡੇ ਹਿਸਾਬ ਦੇ ਨਾਲ ਗੱਲ ਸੱਚ ਆ? ਬਈ ਇਹ ਤਾਂ ਦੇਖੋ ਲੋਕਾਂ ਦੀ ਸੋਚਣੀ ਹੈ, ਕਿਉਂਕਿ ਸਾਨੂੰ ਪਤਾ ਵੀ ਅਸੀਂ ਟਰੈਕ ਨਾਲ ਜੁੜੇ ਹੋਏ ਹਾਂ ਅਤੇ ਗਰਾਊਂਡ ਨਾਲ ਜੁੜੇ ਹੋਏ ਹਾਂ, ਇਹ ਸਾਡੇ ਹਿਸਾਬ ਨਾਲ ਤਾਂ ਵੀ ਹਜੇ ਤੱਕ ਤਾਂ ਕੁਛ ਹੈ ਹੀ ਨਹੀਂ ਗਾ, ਕਿਉਂਕਿ ਸਾਨੂੰ 14-14 ਸਾਲ ਹੋ ਗਏ ਗੇਮ ਕਰਦਿਆਂ ਨੂੰ, ਦੋਨੇ ਭਾਈਆਂ ਨੂੰ, ਕਿਉਂਕਿ ਅੱਜ ਅਸੀਂ ਆਪ ਨੈਸ਼ਨਲ ਗੇਮਾਂ ਕਰਾ ਚੁੱਕੇ ਹਾਂਗੇ, ਆਪਣੇ ਸੰਗਰੂਰ, ਚੰਡੀਗੜ੍ਹ, ਜੀਰਕਪੁਰ ਨੈਸ਼ਨਲ ਗੇਮਾਂ ਹੋਈਆਂ ਨੇ, ਉੱਥੇ ਆਊਟਸਿਟਿੰਗ ਵੀ ਕਰ ਚੁੱਕੇ ਹਾਂਗੇ ਵੀ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਬੱਚਾ ਜਦੋਂ ਵੀ ਗੇਮ ਕਰਦਾ ਕੋਈ ਤਾਂ ਪ੍ਰੋਫੈਸ਼ਨਲ ਤਰੀਕੇ ਨਾਲ ਗੇਮ ਕਰਦਾ, ਕਿਉਂਕਿ ਕੋ ਸਾਹਿਬਾਨ ਨੇ, ਤਾਂ ਉਹ ਆਪਦੇ ਬੱਚੇ ਨੂੰ ਖਾਸ ਧਿਆਨ ਰੱਖਦੇ ਨੇ ਵੀ ਮੇਰਾ ਬੱਚਾ ਆਹ ਚੀਜ਼ ਵੱਲ ਨਾ ਜਾਵੇ। ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਇਹ ਅਫਵਾਹਾਂ ਨੇ ਸਾਰੀਆਂ ਜੋ ਬਾਹਰਲੇ ਜਵਾਕਾਂ ਨੂੰ ਡਰਾਉਣ ਵਾਸਤੇ ਉਡਾਈਆਂ ਜਾਂਦੀਆਂ ਨੇ? ਹਾਂਜੀ ਸਰ, ਨਸ਼ਾ ਕਰਕੇ ਕੋਈ ਵੀ ਪਲੇਅਰ ਨਹੀਂ ਖੇਡ ਸਕਦਾ, ਜਿਵੇਂ ਹੁਣ ਸਾਡੀ ਐਥਲੈਟਿਕ ਦੇ ਵਿੱਚ ਨਾਡਾ ਆਪਣੀ ਇੰਡੀਆ ਦੀ ਏਜੰਸੀ ਹੈ ਅਤੇ ਵਾਡਾ ਵਰਲਡ ਐਥਲੈਟਿਕ ਦੀ ਏਜੰਸੀ ਹੈ, ਇਹ ਡੋਪ ਟੈਸਟ ਲੈਂਦੇ ਨੇ ਐਥਲੀਟਾਂ ਦੇ ਹਰ ਕੰਪੀਟੀਸ਼ਨ 'ਤੇ, ਇਸ ਕਰਕੇ ਕੋਈ ਪੋਸੀਬਲ ਨਹੀਂ ਹੈ ਵੀ ਨਸ਼ਾ ਕਰਕੇ ਕੋਈ ਐਥਲੀਟ ਖੇਡ ਸਕੇ। ਆਪਣੇ ਤਜਿੰਦਰ ਤੂਰ ਭਾਅ ਜੀ ਸ਼ੋਟ ਪੁੱਟ ਦੇ ਅਤੇ ਹਰਮਿਲਨ ਬੈਂਸ ਹੁਣੀ ਏਸ਼ੀਅਨ ਗੇਮਾਂ ਵਿੱਚੋਂ ਮੈਡਲ ਲੈ ਕੇ ਆਏ ਨੇ, ਉਹ ਕਲੀਅਰ ਨੇ ਸਾਰਾ ਡੋਪ ਟੈਸਟ ਵਗੈਰਾ। ਬਈ ਫਿਰ ਡਾਇਟ ਕੀ ਲੈਂਦੇ ਹੋ ਤੁਸੀਂ? ਡਾਇਟ ਜ਼ਰੂਰ ਦੱਸੋ। ਡਾਇਟ ਦੇ ਵਿੱਚ ਵੀਰੇ ਆਪਣੇ ਛੋਲੇ, ਬਦਾਮ ਹੋ ਗਏ, ਕਿਸ਼ਮਿਸ਼ ਹੋ ਗਈ, ਦਾਖਾਂ, ਹੈ ਨਾ, ਅਤੇ ਇੱਦਾਂ ਰਗੜਾ ਹੋ ਗਿਆ, ਜਿਵੇਂ ਆਪਾਂ ਉਹਦੇ ਵਿੱਚ ਪਾ ਲੈਂਦੇ ਹਾਂਗੇ, ਬਦਾਮ ਪੈ ਗਏ, ਦਾਖਾਂ ਪੈ ਗਈਆਂ, ਕਾਜੂ ਹੋ ਗਏ, ਖਸਖਸ ਹੋ ਗਈ, ਗੁਲਾਬ ਜਲ ਹੋ ਗਿਆ, ਗੁਲਾਬ ਦੀਆਂ ਪੱਤੀਆਂ ਹੋ ਗਈਆਂ, ਠੀਕ ਹੈ, ਕਾਫੀ ਚੀਜ਼ਾਂ ਨੇ ਵੀ ਉਹਨਾਂ ਦਾ ਰਗੜਾ ਬਣਾ ਕੇ ਆਪਾਂ ਸੇਵਨ ਕਰਦੇ ਹਾਂਗੇ, ਠੀਕ ਹੈ, ਆਪਾਂ ਜਿਹਨੂੰ ਬੀਟ ਗਰਾਸ ਕਹਿ ਦਿੰਦੇ ਹਾਂਗੇ, ਉਹ ਬੀਟ ਗਰਾਸ ਹੁੰਦਾ ਗਾ, ਹੁਣ ਉਹ ਆਪਣਾ ਲੱਗਣ ਲੱਗ ਜਾਂਦਾ, ਉਹਨੂੰ ਧੁੱਪੇ 2 ਘੰਟੇ ਧੁੱਪ ਲਵੋ, ਅਤੇ ਉਹਨੂੰ ਜਦੋਂ ਆਪਾਂ ਕੱਟਣੀਆਂ, ਜਦੋਂ ਥੋੜ੍ਹੀ ਥੋੜ੍ਹੀ ਉਹ ਹੋ ਜਾਂਦੀ ਆ, 3-3 ਉਂਗਲਾਂ ਹੋ ਜਾਂਦੀਆਂ, ਉਹਨੂੰ ਕੱਟ ਲਓ, ਉਹਦਾ ਜੂਸ ਬਣਾ ਕੇ ਪੀਓ, ਉਹਦੇ ਨਾਲ ਨਾ ਤਾਂ ਕੈਂਸਰ ਰੁਕਦਾ ਗਾ, ਨਾਲੇ ਬਲੱਡ ਸਰਕੂਲੇਸ਼ਨ ਬਹੁਤ ਵਧੀਆ ਰਹਿੰਦਾ ਉਹਦੇ ਨਾਲ, ਕਿਉਂਕਿ ਉਹ ਚੀਜ਼ਾਂ ਨੈਚੁਰਲ ਚੀਜ਼ਾਂ ਨੇ ਇਹ। ਹੁਣ ਆਪਾਂ ਵਿੱਚ ਵਿੱਚ ਆਪਾਂ ਕਹਿ ਦਿੰਦੇ ਹਾਂ ਕਿ ਵੀ ਆਹ ਚੀਜ਼ ਚਿਕਨ ਹੋ ਗਿਆ, ਕਿਉਂਕਿ ਜਿਹੜਾ ਬੰਦੇ ਨੇ ਗੇਮ ਕਰਨੀ ਆ ਵੀਰੇ, ਗੁਰਸਿੱਖ ਪਰਿਵਾਰ ਬੰਦੇ ਹੁੰਦੇ ਨੇ ਵਿੱਚ, ਕਿਉਂਕਿ ਉਹ ਆਪਣਾ ਪਾਣੀ ਵੀ ਅੱਡ ਰੱਖਦੇ ਨੇ, ਸਾਡੇ ਸਪੋਰਟਸਮੈਨ ਦੀ ਸਿਪ
क्योंकि जिहदा अमृत छकिया होया सी उहदा पानी झूठा भी नहीं कर सकदे। बकायदा साडे कोले आपदियां बोतलां हुंदियां ने ते इह सब तों वध जरूरी हुंदियां। थोड़ियां थोड़ियां चीज़ां रखनियां पैंदियां ने। सॉरी भाई, एक मेरी वास्ते होर गल, जिवें मैं देख लो, मैनू देख लो, मेरा शरीर वेख लो, मैं बाला हट्टा कट्टा हां, मेरे वास्ते कोई डाइट दस के जाओ मैं की करां यार वजन वधे। डाइट तां भाई इक तेरे लई सा सिंपल जी आ, बदाम अपनी सोयाबीन होगी, ठीक है, ते खसखस इन्हां दा मिक्स कर ला वीरे, जिवें धागे वाली मिसरी होगी, कुछ क चीज़ां ने उन्हां नूं सैट कर ला, रोज़ दो चमचे दुध च पा के पी ला भाई, नाल थोड़ा घना वर्क करना पऊ, क्योंकि जे नहीं करेगा तो फिर तंग होवेगा, इन्ना क तो कम करना ही पऊ, थोड़ा जिहा जोर लाउणा ही पऊ ना, क्योंकि जे जोर नहीं लावेगा भाई वो तो फिर तैनूं पता ही है, क्योंकि वह तो सारा वेस्टेज जाना, क्योंकि जे मैं मन के चल तू जिम भी ला रहा तो वो वास्ते भी तैनूं जरूरी है चीज़ा। अच्छा भाई, गेम के नाल नाल होर की शौक रखते हो फिर, वो भी दसो, गाउण दा वजाउण दा घूमन फिरन दा? देखो भरावा, गाउण वजाउण दा तां आउंदा नहीं, तैनूं सच्ची जी गल दस्सदे आं, सानू आउंदा सीधा देसी डांस। कहिंदे हुंदे वी मस्ती आ बंदे नूं, जदों मस्ती चढ़दी आ, लोर चढ़दी आ, तां सानू तां परमात्मा वल्लों लोर ही आ, ना दे अज तक कोई नशा पत्ता कीता, चाह ते रोटी दा नशा दोन्ने भाईआं नूं ना अज तक कीता, ना किसे नूं आपां इह सलाह दिंदे आ। असीं तां वीरे गेम नाल ही जुड़े होए आ ते असीं MPED कर रहे आं, मास्टर ऑफ फिजिकल एजुकेशन मस्तवाणा साहिब, ते असीं बाकी जिन्ने भी अपने स्टेट मीटां हुंदियां ने एथलेटिक दियां उहदे विच साडी ऑफिशियली ड्यूटी लगदी आ। हुण ही असीं अंडर 23 दी AFI नैशनल होई सीगी, एथलेटिक फैडरेशन ऑफ इंडिया, उत्थे भी असीं एज आ ऑफिशियल ड्यूटी दे के आए हाँ। सानू गेम तो वड्डा नशा कोई होर शौक नहीं लगता, सानू सवेरे शाम गेम ही दिखदी आ। अच्छा भाई, फिर गेम करते करते एनर्जी चाहिदी हुंदी आ इक, ते उहदे वास्ते फिर किन्ना दा म्यूजिक सुनदे हुंदे हो, किन्ना दा गाने सुनदे हुंदे हो वी यार? सिद्धू मूसेवाला बाई नूं सुणदे आ असीं, उहनूं ही सुणदे रहिंदे ज़्यादा। सिद्धू मूसेवाला जदों भी कोई इदां दी लगदी आ वी हाँ नहीं, तां फिर सुणदे आ सूफी गाने, सिंपल जिहा वी करमर गरेवाल नूं जरूर सुणदे आ, क्योंकि सूफी गाने जरूरी ने बई, क्योंकि अपना सिद्धू मूसेवाला दा चलो तां लेने च बंदा, क्योंकि उह बंदे नूं देख के बहुत दुनिया सुधरी आ, ठीक है कि नहीं? कणबर गरेवाल वो भाई सूफी गाने गाँवदा, ते पर इन्ना का उहदे वर्गी आवाज़ ते उहदे बंदे दी रूहानियत बहुत आ। ਅੱਛਾ ਬਈ, ਕਈ ਬੰਦੇ ਤਾਂ ਇੱਦਾਂ ਕਹਿੰਦੇ ਨੇ ਵੀ ਸਿੱਧੂ ਮੂਸੇਵਾਲਾ ਹਥਿਆਰਾਂ ਦੇ ਉੱਤੇ ਗਾਣੇ ਲਿਖਦਾ ਸੀਗਾ, ਤੁਹਾਡਾ ਇਸ ਬਾਰੇ ਕੀ ਵਿਚਾਰ ਆ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ਾਂ ਨੂੰ? ਬਈ ਮਾੜਾ ਤਾਂ ਕੁਛ ਵੀ ਨਹੀਂ ਸੀ, ਮਾੜਾ ਤਾਂ ਕੁਛ ਵੀ ਨਹੀਂ ਸੀ, ਹਥਿਆਰ ਹੀ ਸੀ। ਹੁਣ ਸਾਰਿਆਂ ਦੇ ਘਰੇ ਨੇ, ਹੁਣ ਜਿਨ੍ਹਾਂ ਦੀ ਕੋਠੀਆਂ ਬਾਹਰ ਨੇ ਉਹਨਾਂ ਕੋਲ ਰਫਲਾਂ ਦੋ ਦੋ ਨੇ, ਲਾਇਸੈਂਸੀ ਨੇ ਸਾਰਿਆਂ ਕੋਲ, ਨਜਾਇਜ਼ ਤਾਂ ਕਿਸੇ ਕੋਲ ਵੀ ਨਹੀਂ, ਕਿਉਂਕਿ ਉਹ ਰੱਖਣਿਆਂ ਨੇ ਕੱਲ੍ਹ ਕੋਈ ਘਰੇ ਵੜਦਾ ਗਾ ਆਪਦੀ ਰੱਖਿਆ ਵਾਸਤੇ ਆ, ਉਹ ਕਿਹੜਾ ਆਪਾਂ ਨੇ ਕੀ ਨਜਾਇਜ਼ ਰੱਖੇ ਹੋਏ ਨੇ, ਉਹ ਤਾਂ ਜ਼ਰੂਰੀ ਨੇ, ਉਹ ਤਾਂ ਐਂ ਮੰਨ ਕੇ ਚੱਲ ਵੀ ਇੱਕ ਆਪਦਾ ਸਰੀਰ ਦਾ ਅੰਗ ਹੈ। ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਨੈਗੇਟਿਵ ਥਿੰਗਸ ਲੈਂਦੇ ਨੇ ਲੋਕ, ਪੋਜ਼ਿਟਿਵ ਨਹੀਂ ਲੈਂਦੇ ਉਸ ਚੀਜ਼ ਨੂੰ, ਕਿਉਂਕਿ ਉਹ ਚੀਜ਼ਾਂ ਜ਼ਰੂਰੀ ਨੇ ਬਈ। ਹੁਣ ਫਰਜ਼ ਕਰ ਲਾ ਆਪਾਂ ਜਾਂਦੇ ਹਾਂ ਗੱਡੀ 'ਚ, ਜਾਂਦੇ ਹਾਂ, ਚਾਰ ਆ ਗਏ ਮਸਟੰਡੇ ਆ ਗਏ, ਤੇਰੇ ਕੋਲ ਕੁਛ ਤਾਂ ਹਥਿਆਰ ਹੈਗਾ, ਤੇਰੇ ਕੋਲ ਰੱਬ ਨਾ ਕਰੇ 6 ਆ, 9 mm ਆ, ਤੂੰ ਇੱਕ ਫਾਇਰ ਮਾਰੇਗਾ ਬਾਕੀ ਤਾਂ ਭੱਜਣਗੇ, ਜੇ ਤੇਰੇ ਕੋਲ ਡਾਂਗ ਆ ਜਦ ਨੂੰ ਤੂੰ ਬਾਹਰੇ ਨਿਕਲੇਗਾ ਉਦੋਂ ਤੇਰਾ ਖੂੰਬੜ ਖੋਲ ਦੂ ਅਗਲਾ। ਸਹੀ ਗੱਲ ਹੈ ਨਾ ਬਈ? ਹੁਣ ਬੇਸਬਾਲ ਨੂੰ ਕਿੰਨਾ ਕੁ ਚਿਰ ਤੂੰ ਘੁਮਾਵੇਂਗਾ, ਅਗਲੇ ਨੇ ਮੱਥੇ 'ਚ ਰੋੜਾ ਮਾਰਿਆ ਤਾਂ ਕੰਮ ਖਤਮ, ਜੇ ਫਾਇਰ ਮਾਰੇਗਾ ਅਗਲਾ ਐਂ ਹੁੰਦਾ ਵੀ 50 meters ਤੋਂ ਬਾਹਰ ਕਰੂ, ਅਗਲਾ ਕੰਮ ਤਾਂ ਕਰ ਦੂ ਨਾ। ਅੱਛਾ ਬਈ, ਪਿੰਡ ਤੋਂ ਬਿਲੋਂਗ ਕਰਦੇ ਹੋ ਕਿ ਸ਼ਹਿਰ ਤੋਂ? ਇਹ ਛੋਟਾ ਭਾਈ ਆ, ਇਹ ਸ਼ਹਿਰ ਰਹਿੰਦਾ, ਮੈਂ ਪਿੰਡ ਰਹਿਣਾ। ਅੱਛਾ, ਇਹ ਕਿਵੇਂ ਜੇ ਪਤਾ ਨਹੀਂ ਲੱਗਿਆ ਮੈਨੂੰ, ਇਹਦਾ ਸਾਰੀ ਫੈਮਿਲੀ ਪਿੰਡ ਰਹਿੰਦੀ ਹੈ ਅਤੇ ਮੇਰੀ ਪਿੰਡ ਕਜ਼ਨ ਹੋ ਤੁਸੀਂ? ਠੀਕ ਆ ਠੀਕ ਆ, ਮੈਂ ਤਾਂ ਰੀਅਲ ਬ੍ਰਦਰ ਸਮਝੀ, ਬਸ ਰੀਅਲ ਹੀ ਮੰਨ ਲਾ, ਕਿਉਂਕਿ 14-15 ਹੋ ਗਏ ਬਾਈ ਇਕੱਠਿਆਂ ਨੂੰ। ਅੱਛਾ, ਪਰਮਾਤਮਾ ਵੱਲੋਂ ਅੱਡ ਨਾ ਕਰੇ ਤਾਂ ਬਾਹਲਾ ਵਧੀਆ। ਸਾਡੇ ਮਸਤੋਣਾ ਸਾਹਿਬ ਬਾਬਾ ਬਾਤਰ ਸਿੰਘ ਜੀ ਦੀ ਧਰਤੀ ਆ, ਸਾਡੇ ਉੱਥੇ BPED MPED ਸਾਰੇ ਕੋਰਸ ਚੱਲਦੇ ਨੇ, ਉਸੇ ਕਾਲਜ ਦੇ ਉੱਤੋਂ ਤਾਂ ਆਹ ਮੁਕਾਮ ਤੱਕ ਪਹੁੰਚਿਆ ਭਰਾਵਾ। ਉਹ ਸਾਡਾ ਹੋਮ ਗਰਾਊਂਡ ਆ ਮਸਤੋਣਾ ਸਾਹਿਬ, ਸੰਗਰੂਰ ਸਟੇਡੀਅਮ ਆ, ਕਿਉਂਕਿ ਉੱਥੇ ਮਸਤੋਣਾ ਸਾਹਿਬ ਇੰਨੀ ਕੁ ਰੂਹਾਨੀਅਤ ਧਰਤੀ ਆ, ਉੱਥੇ ਕਦੇ ਜਾ ਕੇ ਦੇਖਿਓ, ਦਰਸ਼ਨ ਕਰਕੇ ਦੇਖਿਓ, ਕਾਲਜਾਂ ਦਾ ਮੁਆਇਨਾ ਲਿਓ। ਸਾਡੇ ਪ੍ਰਿੰਸੀਪਲ ਮੈਡਮ ਨੇ ਗੀਤਾ ਠਾਕੁਰ ਜੀ, ਉਹਨਾਂ ਦਾ ਦੇਖਿਓ ਜਾ ਕੇ ਵਿਊ, ਅਤੇ ਬਹੁਤ ਅੱਛੇ ਨੇ ਬਾਈ। ਹਾਂ, ਤੁਸੀਂ ਸਾਨੂੰ ਇੱਦਾਂ ਕਰੋ, ਇਹ ਸਾਡੇ ਐਪੀਸੋਡ ਦੇ ਵਿੱਚ ਅਪੀਲ ਕਰ ਦਿਓ, ਮੈਮ ਨੂੰ ਵੀ ਸਾਨੂੰ ਬੁਲਾ ਲੈਣ, ਫਿਰ ਅਸੀਂ ਉੱਥੇ ਸ਼ੋਅ ਕਰਕੇ ਆਵਾਂਗੇ। ਹਾਂਜੀ ਹਾਂ, ਜ਼ਰੂਰ, ਜਿੱਥੇ ਵੀ ਸਾਡੀ ਵਾਸ ਹੁੰਦੇ ਨੇ ਮੈਡਮ ਗੀਤਾ ਠਾਕੁਰ ਜੀ, ਇੱਕ ਰਿਕੁਐਸਟ ਹੀ ਆ ਵੀ 22 ਦਾ ਇੰਟਰਵਿਊ ਆਪਣੇ ਕਾਲਜ ਦੇ ਵਿੱਚ ਆਉਣਗੇ ਮਸਤੋਣਾ ਸਾਹਿਬ ਦੀ ਧਰਤੀ 'ਤੇ, ਪੇਪਰਾਂ ਤੋਂ ਬਾਅਦ ਤਾਂ ਜ਼ਰੂਰ ਆਇਓ, ਵੈਲਕਮ ਆ ਬਾਈ, ਤੁਹਾਨੂੰ ਖੁੱਲ੍ਹੇ ਸੱਦੇ ਨੇ, ਜਦੋਂ ਮਰਜ਼ੀ ਆਓ। ਅੱਛਾ, ਕਿਵੇਂ ਦਾ ਲੱਗਿਆ ਫਿਰ ਸਾਡੇ ਨਾਲ ਗੱਲਬਾਤ ਕਰਕੇ? ਬਾਈ, ਗੱਲਬਾਤ ਕਰਕੇ ਬਹੁਤ ਵਧੀਆ, ਪਹਿਲਾਂ ਦੇਖਿਆ ਵੀ ਆ ਅਤੇ ਦੇਖਦੇ ਵੀ ਰਹੇ ਨੇ, ਪਰ ਅੱਜ ਸਾਡੇ ਮੂੰਹ ਸਾਹਮਣੇ ਆ ਗਿਆ ਨਾ ਇਹ, ਤਾਂ ਸਾਨੂੰ ਆਪਦੇ ਆਪਣੇ ਐਂ ਲੱਗਦਾ ਵੀ ਯਾਰ ਹੈਗੀ ਆ ਕੁਛ ਚੀਜ਼। ਚਲੋ ਬਾਈ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਅੱਛਾ, ਜਾਂਦੇ ਜਾਂਦੇ ਇੱਦਾਂ ਕਰ ਦਿਓ ਇੱਕ, ਬਸ ਆਊਟ ਰੂਟ ਗੇੜੀ ਸ਼ੋ, ਆਪਣੇ ਸ਼ੋਅ ਦਾ ਨਾਮ ਆ ਆਊਟ ਰੂਟ ਗੇੜੀ, ਅਤੇ ਦਰਸ਼ਕਾਂ ਨੂੰ ਅਨਾਊਂਸ ਕਰ ਦਿਓ ਸਾਡੇ ਨੂੰ ਵੀ ਯਾਰ ਸਾਡਾ ਸ਼ੋਅ ਦੇਖੋ, ਲਾਈਕ ਕਰ ਲਿਓ, ਕਮੈਂਟ ਕਰ ਲਿਓ, ਸ਼ੇਅਰ ਕਰ ਲਿਓ। ਵੀਰੇ, ਜਿੰਨੇ ਕੁ ਵੀ ਬਾਈ ਦੇਖਦੇ ਨੇ ਨਾ, ਸਾਰਿਆਂ ਨੂੰ ਇੱਕ ਰਿਕੁਐਸਟ ਆ, ਬਾਈ ਹੀਰੋ ਦਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਤੇ
ਜ਼ਰੂਰੀ ਆ ਵੱਧੋ ਵੱਧ ਜਿੰਨਾ ਹੋ ਸਕਦਾ ਸ਼ੋ ਆ ਕੀ ਆਊਟ ਰੂਟ ਗੇੜੀ ਬਾਈ ਜਿੰਨਾ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਕਮੈਂਟ ਕਰੋ ਬਾਈ ਜ਼ਰੂਰੀ ਹੈ ਇਹ ਚੀਜ਼ਾਂ ਨੂੰ ਜਿੰਨਾ ਕੁ ਤੁਸੀਂ ਨੇ ਬਾਈ ਇੰਨਾ ਕੁ ਪੁੱਛਿਆ ਨਾ ਬਹੁਤ ਆ ਸਾਡੇ ਲਈ ਵੀ ਥੈਂਕ ਯੂ ਆ ਹਾਂ ਮਿਹਰਬਾਨੀ ਮਿਹਰਬਾਨੀ ਤੁਸੀਂ ਸਾਡੇ ਨਾਲ ਗੱਲ ਕੀਤੀ ਥੈਂਕ ਯੂ ਸੋ ਬਹੁਤ ਵਧੀਆ ਲੱਗਿਆ ਬਾਈ ਹੋਰਾਂ ਨਾਲ ਗੱਲ ਕਰਕੇ ਆਪਾਂ ਅੱਗੇ ਚੱਲਦੇ ਹਾਂ ਅਤੇ ਹੋਰ ਪੁੱਛਦੇ ਹਾਂ ਇੱਦਾਂ ਦੇ ਸਵਾਲ ਯੂਥ ਦੇ ਰਿਲੇਟਡ ਪਹਿਲਾਂ ਮੈਨੂੰ ਪਿੱਛੇ ਐਥਲੀਟ ਮਿਲੇ ਸੀਗੇ ਅਤੇ ਮੈਂ ਲੰਘਿਆ ਜਾ ਰਿਹਾ ਸੀਗਾ ਇੱਕ ਬਾਈ ਮੈਨੂੰ ਮਿਲਿਆ ਮੈਚਿਓਰ ਥੋੜ੍ਹੇ ਜਿਹਾ ਲੱਗ ਰਹੇ ਸੀਗੇ ਮੈਨੂੰ ਬੈਗ ਪਾਇਆ ਹੋਇਆ ਸੀ ਬਾਈ ਨੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ ਇਹਨਾਂ ਦੇ ਰਿਲੇਟਡ ਵੀ ਇਹ ਕਰਦੇ ਕੀ ਨੇ ਕਿੱਥੇ ਪੜ੍ਹਦੇ ਨੇ ਬਾਈ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਕਮਲ ਬਲਦ ਕਲਾਂ ਦੇ ਨਾਂ ਤੇ ਮੈਨੂੰ ਜਾਣਦੇ ਹੈਗੇ ਅੱਛਾ ਬਾਈ ਕਿੱਥੋਂ ਬਿਲੋਂਗ ਕਰਦੇ ਮੈਂ ਮੇਰਾ ਭਵਾਨੀਗੜ੍ਹ ਕੋਲ ਪਿੰਡ ਆ ਬਲਦ ਕਲਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਮੇਰਾ ਪਿੰਡ ਅੱਛਾ ਬਾਈ ਯੂਨੀਵਰਸਿਟੀ ਪੜ੍ਹਦੇ ਹੋ ਜੀ ਹਾਂਜੀ ਹਾਂ ਮੈਂ ਪਿਛਲੇ 11-12 ਸਾਲ ਤੋਂ ਯੂਨੀਵਰਸਿਟੀ ਪੜ੍ਹ ਰਿਹਾ ਹੁਣ ਮੇਰੀ ਪੀਐਚਡੀ ਚੱਲ ਰਹੀ ਆ ਪੰਜਾਬੀ ਦੇ ਵਿੱਚ ਯਾਨੀ ਕਿ ਪ੍ਰੋਫੈਸਰ ਹੋ ਤੁਸੀਂ ਹਾਂ ਨਾਲ ਨਾਲ ਪੜ੍ਹਾ ਵੀ ਰਹਾਂਗਾ ਵਧੀਆ ਬਈ ਕਿੰਨਾ ਕੁ ਹੁੰਦਾ ਪ੍ਰੋਫੈਸਰ ਹੋ ਕੇ ਇੱਕ ਤਰ੍ਹਾਂ ਦਾ ਪੜ੍ਹਾਉਣਾ ਕਿਉਂਕਿ ਜਿਹੜੇ ਹੁਣ ਬੱਚੇ ਨੇ ਉਹ ਹਮ ਉਮਰ ਹੁੰਦੇ ਨੇ ਫਿਰ ਔਖਾ ਹੁੰਦਾ ਥੋੜ੍ਹਾ ਜਿਹਾ ਵੀ ਉਹ ਥੋੜ੍ਹੀ ਸ਼ਰਾਰਤ ਕਰਦੇ ਨੇ ਯਾਰ ਬਿਲਕੁਲ ਜੋ ਤੁਸੀਂ ਯੰਗ ਹੁੰਦੇ ਹੋ ਔਖਾ ਹੁੰਦਾ ਕਿਉਂਕਿ ਤੁਹਾਡੇ ਉਮਰ ਦੇ ਹੁੰਦੇ ਹੈਗੇ ਉਹ ਅਤੇ ਤੁਸੀਂ ਉਹਨਾਂ ਨਾਲ ਪਿਆਰ ਨਾਲ ਵੀ ਡੀਲ ਕਰਨਾ ਹੁੰਦਾ ਅਤੇ ਬਾਹਲਾ ਪਿਆਰ ਨਾਲ ਵੀ ਨਹੀਂ ਕਰਨਾ ਆਉਂਦਾ ਡੀਲ ਕਿਉਂਕਿ ਤੁਹਾਡੇ ਉਮਰ ਦੇ ਹੁੰਦੇ ਹੈਗੇ ਉਹ ਤੁਹਾਨੂੰ ਇੱਕ ਮਾੜਾ ਗੈਪ ਰੱਖਣਾ ਪੈਂਦਾ ਗੈਪ ਰੱਖਣ ਨਾਲ ਥੋੜ੍ਹਾ ਪਿਆਰ ਨਾਲ ਵੀ ਤੁਹਾਨੂੰ ਸਮਝਾ ਕੇ ਕਰਨਾ ਤੁਸੀਂ ਉਹਦਾ ਮਤਲਬ ਉਹਨਾਂ ਨਾਲ ਝਿੜਕ ਕੇ ਨਹੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਬੱਚੇ ਨੂੰ ਅੱਛਾ ਬਈ ਪੀਐਚਡੀ ਕੀਤੀ ਤੁਸੀਂ ਕਿਸ ਸਬਜੈਕਟ ਦੇ ਵਿੱਚ ਕਰ ਰਹੇ ਹੋ ਮੇਰੇ ਨਾ ਐਮਫਲ ਵੀ ਗਜ਼ਲ 'ਤੇ ਸੀਗੀ ਅਤੇ ਪੀਐਚਡੀ ਮੈਂ ਪ੍ਰਵਾਸੀ ਗਜ਼ਲ 'ਤੇ ਕਰ ਰਿਹਾ ਹੈਗਾ ਉਹਦੇ ਨਾਲ ਨਾਲ ਮੈਂ ਆਪ ਵੀ ਥੋੜ੍ਹੀ ਬਹੁਤੀ ਗਜ਼ਲ ਲਿਖ ਲੈਂਦਾ ਗਾ ਲਿਖਦੇ ਵੀ ਹੈਗੇ ਹੋ ਲਓ ਸਾਨੂੰ ਮੈਨੂੰ ਸਭ ਤੋਂ ਜ਼ਿਆਦਾ ਐਂਟਰਟੇਨਮੈਂਟ ਵਾਲੇ ਬੰਦੇ ਹੀ ਪਸੰਦ ਨੇ ਜਾਂ ਜਿਹੜੇ ਗਾਉਂਦੇ ਨੇ ਜਾਂ ਜਿਹੜੇ ਲਿਖਦੇ ਨੇ ਕਿਉਂਕਿ ਮੈਨੂੰ ਇੱਦਾਂ ਲੱਗਦਾ ਹੁੰਦਾ ਮੈਨੂੰ ਕੋਈ ਹੋਰ ਤਾਂ ਸੁਣਾਉਂਦਾ ਨਹੀਂ ਇੱਧਰੋਂ ਮੈਂ ਆਪ ਐਂਟਰਟੇਨਮੈਂਟ ਕਰ ਲੈਂਦਾ ਸੋ ਕੋਈ ਇੱਕ ਪਹਿਲਾਂ ਗਜ਼ਲ ਹੋ ਜਾਏ ਜਾਂ ਕੋਈ ਸ਼ੇਅਰ ਹੋ ਜਾਏ ਤੁਹਾਡੇ ਵੱਲੋਂ ਲਿਖ ਮੈਂ ਤੁਹਾਨੂੰ ਇੱਕ ਗਜ਼ਲ ਸੁਣਾਉਂਦਾ ਕਿ ਜਦ ਵੀ ਉਸਨੇ ਮੈਨੂੰ ਛੋ ਕੇ ਦੇਖਿਆ ਜਦ ਵੀ ਉਸਨੇ ਮੈਨੂੰ ਛੋ ਕੇ ਦੇਖਿਆ ਮੈਂ ਪੱਥਰ ਤੋਂ ਪਾਣੀ ਹੋ ਕੇ ਦੇਖਿਆ ਯਾਦ ਤੇਰੀ ਦੇ ਛੱਟੇ ਦਿਲ ਤੋਂ ਜਾਂਦੇ ਨਹੀਂ ਯਾਦ ਤੇਰੀ ਦੇ ਛੱਟੇ ਦਿਲ ਤੋਂ ਜਾਂਦੇ ਨਹੀਂ ਦਿਲ ਨੂੰ ਗੰਗਾ ਜਲ ਨਾਲ ਧੋ ਕੇ ਦੇਖਿਆ ਤੈਨੂੰ ਤੱਕ ਕੇ ਹਰ ਕੋਈ ਤੇਰਾ ਹੋ ਜਾਂਦਾ ਤੈਨੂੰ ਤੱਕ ਕੇ ਹਰ ਕੋਈ ਤੇਰਾ ਹੋ ਜਾਂਦਾ ਤੂੰ ਖੁਦ ਆਪ ਕਿਸੇ ਦਾ ਹੋ ਕੇ ਦੇਖਿਆ ਆਖਰੀ ਹੀ ਸੀ ਕਿ ਤੂੰ ਕੀ ਜਾਣੇ ਖੋਣ ਦਾ ਦੁੱਖ ਕੀ ਹੁੰਦਾ ਏ ਤੂੰ ਕਿਹੜਾ ਕੋਈ ਆਪਣਾ ਖੋ ਕੇ ਦੇਖਿਆ ਜਦ ਵੀ ਉਸਨੇ ਮੈਨੂੰ ਛੋ ਕੇ ਦੇਖਿਆ ਮੈਂ ਪੱਥਰ ਤੋਂ ਪਾਣੀ ਹੋ ਕੇ ਦੇਖਿਆ ਅੱਛਾ ਕਿਆ ਬਾਤ ਆ ਬਈ ਤੁਸੀਂ ਬਹੁਤ ਸੋਹਣੀ ਗੱਲ ਕਹੀ ਆ ਅੱਛਾ ਬਈ ਇਸ ਦੇ ਨਾਲ ਨਾਲ ਨਾ ਇੱਕ ਹੋਰ ਗੱਲ ਹੁੰਦੀ ਆ ਜਿਵੇਂ ਹੁਣ ਤੁਸੀਂ ਕਿਤੇ ਵੀ ਹਮ ਉਮਰ ਹੁੰਦੇ ਨੇ ਬੱਚੇ ਅਤੇ ਉਹ ਨਾ ਥੋੜ੍ਹਾ ਜਿਹਾ ਅੱਜ ਕੱਲ੍ਹ ਦੇ ਬੱਚੇ ਨੇ ਜਿਹੜੇ ਉਹ ਸ਼ਰਮਾਉਂਦੇ ਨੇ ਕਾਫੀ ਗੱਲਾਂ ਤੋਂ ਕੁਛ ਗੱਲਾਂ ਵੀ ਕੰਮ ਤੋਂ ਲਾ ਲਓ ਤੁਸੀਂ ਜਾਂ ਫਿਰ ਜ਼ਿਆਦਾ ਇਹਨਾਂ ਦਾ ਧਿਆਨ ਹੁੰਦਾ ਵੀ ਆਪਾਂ ਨਾ ਵੀ ਪਿਆਰ ਮੁਹੱਬਤ ਵਾਲ ਹੀ ਵਧੀਏ ਫਿਰ ਇਸ ਚੀਜ਼ਾਂ ਨੂੰ ਕਿਵੇਂ ਡੀਲ ਕਰਦੇ ਹੋ ਤੁਸੀਂ ਦੇਖੋ ਮੈਨੂੰ ਲੱਗਦਾ ਵੀ ਜਿਹੜਾ ਪਿਆਰ ਮੁਹੱਬਤ ਆ ਉਹ ਵੀ ਇੱਕ ਸਾਡੇ ਜ਼ਿੰਦਗੀ ਦਾ ਜਿਹੜਾ ਹਿੱਸਾ ਹੈਗਾ ਪਿਆਰ ਮੁਹੱਬਤ ਵੀ ਜ਼ਰੂਰੀ ਆ ਅਤੇ ਮਤਲਬ ਪੜ੍ਹਾਈ ਲਿਖਾਈ ਵੀ ਜ਼ਰੂਰੀ ਆ ਉਹ ਥੋੜ੍ਹਾ ਮੇਨਟੇਨ ਕਰਨਾ ਤੁਸੀਂ ਵੀ ਤੁਸੀਂ ਮਤਲਬ ਸਮੇਂ ਨੂੰ ਕਿੱਦਾਂ ਮੈਨੇਜ ਕਰ ਰਹੇ ਹੋਗੇ ਮੈਨੂੰ ਲੱਗਦਾ ਵੀ ਜਿਹੜਾ ਬੰਦਾ ਮੁਹੱਬਤ ਨਹੀਂ ਕਰ ਸਕਦਾ ਜ਼ਿੰਦਗੀ 'ਚ ਉਹ ਕੋਈ ਮਤਲਬ ਬਾਹਲਾ ਵੱਡਾ ਬੰਦਾ ਵੀ ਨਹੀਂ ਬਣ ਸਕਦਾ ਮੁਹੱਬਤ ਵੀ ਇੱਕ ਸਾਡਾ ਮਤਲਬ ਜ਼ਿੰਦਗੀ ਦਾ ਹਿੱਸਾ ਮੈਨੂੰ ਇੱਦਾਂ ਲੱਗਦਾ ਪੜ੍ਹਾਈ ਲਿਖਾਈ ਵੀ ਜ਼ਰੂਰੀ ਹੈਗੀ ਪਰ ਮੁਹੱਬਤ ਵੀ ਜ਼ਰੂਰੀ ਹੈਗੀ ਅੱਛਾ ਬਈ ਇੱਕ ਗੱਲ ਹੋਰ ਸੀਗੀ ਅੱਜ ਕੱਲ੍ਹ ਦੀ ਯੂਥ ਆ ਜਿਹੜੀ ਜ਼ਿਆਦਾ ਉਹ ਬਾਹਰ ਵੱਲ ਭੱਜ ਰਹੀ ਆ ਇਸ ਚੀਜ਼ ਨੂੰ ਤੁਸੀਂ ਕਿਵੇਂ ਮੱਦੇਨਜ਼ਰ ਰੱਖਦੇ ਹੋ ਫਿਰ ਕੀ ਬੱਚਿਆਂ ਤੱਕ ਸੁਨੇਹਾ ਪਹੁੰਚਾਉਂਦੇ ਹੋ ਆਪਣੀ ਕਲਾਸ ਦੇ ਵਿੱਚ ਦੇਖੋ ਮੈਨੂੰ ਇਹ ਲੱਗਦਾ ਕਿ ਜਿੱਥੇ ਨਾ ਰੁਜ਼ਗਾਰ ਹੋਊਗਾ ਜਾਂ ਜਿਹੜੀ ਭਾਸ਼ਾ ਦੇ ਵਿੱਚ ਰੁਜ਼ਗਾਰ ਹੋਊਗਾ ਅਤੇ ਲੋਕ ਉੱਧਰ ਵੱਲ ਜ਼ਿਆਦਾ ਅਟਰੈਕਟ ਹੋਣਗੇ ਹੁਣ ਜਿਹੜਾ ਬਾਹਰ ਜਾ ਰਿਹਾ ਯੂਥ ਉਹਦਾ ਮਸਲਾ ਇਹੀ ਆ ਕਿ ਨਾ ਮਤਲਬ ਸਾਡੇ ਰੁਜ਼ਗਾਰ ਹੈ ਨਹੀਂ ਗਾ ਦਿਨੋਂ ਦਿਨ ਰੁਜ਼ਗਾਰ ਘੱਟ ਰਿਹਾ ਪ੍ਰਾਈਵੇਟਾਈਜੇਸ਼ਨ ਹੋ ਰਹੀ ਹੈਗੀ ਉਹਦਾ ਮੁੱਖ ਕਾਰਨ ਇਹ ਹੈ ਵੀ ਰੁਜ਼ਗਾਰ ਕਰਕੇ ਬਾਹਰੇ ਜਾ ਰਹੇ ਹੈਗੇ ਲੋਕ ਅਤੇ ਉੱਦਾਂ ਮਤਲਬ ਚਲੋ ਕਿਉਂਕਿ ਬੰਦੇ ਨੇ ਹਰ ਨੇ ਆਪਣੀ ਜ਼ਿੰਦਗੀ ਤਾਂ ਜਿਉਣੀ ਹੈਗੀ ਹਰ ਬੰਦਾ ਚਾਹੁੰਦਾ ਵੀ ਅਸੀਂ ਚੰਗੇ ਢੰਗ ਨਾਲ ਜ਼ਿੰਦਗੀ ਜਿਉਈਏ ਮਤਲਬ ਵਧੀਆ ਸਾਨੂੰ ਵਸੀਲੇ ਮਿਲਣ ਜ਼ਿੰਦਗੀ ਜਿਉਣ ਦੇ ਤਾਂ ਇੱਕ ਖੂਬਸੂਰਤ ਜ਼ਿੰਦਗੀ ਨੂੰ ਜਿਉਣ ਲਈ ਬਾਹਰੇ ਜਾ ਰਿਹਾ ਜੇ ਇੱਥੇ ਰੁਜ਼ਗਾਰ ਹੋਵੇ ਤਾਂ ਮਤਲਬ ਇੱਥੇ ਲੋਕ ਰਹਿ ਸਕਦੇ ਮਤਲਬ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਸਰਕਾਰਾਂ ਨੂੰ ਵੀ ਜਿਹੜਾ ਮਤਲਬ ਰੁਜ਼ਗਾਰ ਦਾ ਪ੍ਰਬੰਧ ਕਰਨਾ ਚਾਹੀਦਾ ਤਾਂ ਜੋ ਸਾਡਾ ਜਿਹੜਾ ਯੂਥ ਆ ਨਾ ਜਾਵੇ ਬਾਹਰ ਅੱਛਾ ਅਤੇ ਕੋਈ ਆਪਾਂ ਹੋਰ ਗੱਲਾਂ ਕਰਦੇ ਹਾਂ ਇਸ ਤੋਂ ਪਹਿਲਾਂ ਇੱਕ ਤੁਹਾਡੇ ਕੋਲ ਹੋਰ ਸ਼ਾਇਰ ਸੁਣ ਲਈਏ ਸ਼ੇਰ ਹੋ ਜਾਏ ਤੁਹਾਨੂੰ ਇੱਕ ਗਜ਼ਲ ਸੁਣਾਉਣਾ ਕਿ ਸ਼ਿੱਦਤ ਨਾਲ ਇੱਕ ਵਾਰ ਕਿਸੇ ਨੂੰ ਚਾਹਿਆ ਸੀ ਮੁੜਨਾ ਫਿਰ ਉਹ ਇਸ਼ਕ ਗਿਆ ਦੁਹਰਾਇਆ ਸੀ ਇੱਕ ਉਮਰ ਮੈਂ ਲਿਖਿਆ ਕਿੱਸਾ ਇਸ਼ਕੇ ਦਾ ਜਿਸ ਨੂੰ ਉਸਨੇ ਇੱਕ ਉਮਰ ਤੱਕ ਗਾਇਆ ਸੀ ਇੱਕ ਉਮਰ ਮੈਂ ਲਿਖਿਆ ਕਿੱਸਾ ਇਸ਼ਕੇ ਦਾ ਜਿਸ ਨੂੰ ਉਸਨੇ ਇੱਕ ਉਮਰ ਤੱਕ ਗਾਇਆ ਸੀ ਅੱਜ ਦੇ ਦਿਨ ਹੀ ਉਸ ਨਾਲ ਅੱਖਾਂ ਮਿਲੀਆਂ ਸਨ ਅੱਜ ਦੇ ਦਿਨ ਮੈਂ ਆਪਣਾ ਆਪ ਗਵਾਇਆ ਸੀ ਕਿਆ ਬਾਤ ਆ ਬਈ ਬਹੁਤ ਸੋਹਣੀ ਗੱਲ ਕਹੀ ਹੈ ਤੁਸੀਂ ਅੱਛਾ ਬਈ ਇੱਕ ਹੋਰ ਗੱਲ ਸੀਗੀ ਇਹਦੇ ਨਾਲ ਨਾਲ ਰਿਲੇਟਡ ਆਪਣੀ ਕਲਾਸ ਦੇ ਵਿੱਚ
ਕੁੜ ਉੜ ਕੁੜੀਆਂ ਮੁੰਡੇ ਜਿਹੜੇ ਇੰਗਲਿਸ਼ ਵੱਲ ਜ਼ਿਆਦਾ ਵੱਧਦੇ ਹੁੰਦੇ ਨੇ ਆਪਣੀ ਪੰਜਾਬੀ ਬੋਲੀ ਨੂੰ ਪੰਜਾਬ ਦੀ ਮਿੱਟੀ ਨੂੰ ਇੰਨਾ ਜ਼ਿਆਦਾ ਉਤਸ਼ਾਹ ਜਿਹੇ ਤਰੀਕੇ ਦੇ ਨਾਲ ਦੇਖਦੇ ਨਹੀਂ ਹੁੰਦੇ ਫਿਰ ਤੁਸੀਂ ਕੁਛ ਕਲਾਸ ਦੇ ਵਿੱਚ ਇੱਦਾਂ ਦਾ ਕਹਿੰਦੇ ਹੁੰਦੇ ਨੇ ਵੀ ਯਾਰ ਇੱਧਰ ਵੀ ਵਧੋ ਬਿਲਕੁਲ ਕਿਉਂਕਿ ਮੇਰਾ ਜਿਹੜਾ ਵਿਸ਼ਾ ਹੈਗਾ ਉਹ ਪੰਜਾਬੀ ਹੈਗਾ ਜਦੋਂ ਮੈਂ ਪੜ੍ਹਾਉਣਾ ਸ਼ੁਰੂ ਕਰਨਾ ਪਹਿਲਾਂ ਹਫ਼ਤਾ 10 ਦਿਨ ਤਾਂ ਮੈਂ ਪੰਜਾਬੀ ਸਾਹਿਤ ਬਾਰੇ ਹੀ ਪੜ੍ਹਾਉਣਾ ਵੀ ਸਾਹਿਤ ਪੰਜਾਬੀ ਦਾ ਹੈ ਕੀ ਹੈਗਾ ਠੀਕ ਆ ਅਤੇ ਕਿਹੜੇ ਕਿਹੜੇ ਲੇਖਕ ਨੇ ਜਿਹੜੇ ਸਾਡੇ ਪੰਜਾਬੀ ਦੇ ਬਹੁਤ ਵੱਡੇ ਨੇ ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਨਾਮਣਾ ਖੱਟਿਆ ਹੈਗਾ ਅਤੇ ਮਤਲਬ ਮੈਂ ਉਹ ਪੜ੍ਹਾਉਂਦਾ ਹੈਗਾ ਪਰ ਇਹ ਆ ਕਿ ਹੁਣ ਅੰਗਰੇਜ਼ੀ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਦੌਰ ਉਹੀ ਮੈਂ ਪਹਿਲਾਂ ਕਹਿ ਕੇ ਹਟਿਆਂਗਾ ਕਿ ਬਾਹਰ ਦਾ ਕਰੇਜ਼ ਹੈਗਾ ਬਾਹਰ ਰੁਜ਼ਗਾਰ ਜ਼ਿਆਦਾ ਹੈਗਾ ਅਤੇ ਹਰ ਮਤਲਬ ਬੱਚਾ ਚਾਹੁੰਦਾ ਵੀ ਮੈਨੂੰ ਰੁਜ਼ਗਾਰ ਮਿਲੇ ਉਹਦੇ ਕਰਕੇ ਉਹਨਾਂ ਬਾਹਰ ਵੱਲ ਜ਼ਿਆਦਾ ਅਟਰੈਕਟ ਹੋ ਰਿਹਾ ਪਰ ਮੈਨੂੰ ਇਹ ਲੱਗਦਾ ਵੀ ਜੇ ਤੁਸੀਂ ਹੋਰ ਭਾਸ਼ਾ ਵੀ ਸਿੱਖਣੀ ਹੈ ਨਾ ਤਾਂ ਤੁਹਾਨੂੰ ਆਪਣੀ ਮਾਤ ਭਾਸ਼ਾ ਬਹੁਤ ਜ਼ਰੂਰੀ ਆ ਮੈਂ ਇੱਕ ਕਿਤੇ ਪੜ੍ਹਿਆ ਸੀਗਾ ਕਿ ਤੁਸੀਂ ਜਿੰਨੀਆਂ ਮਰਜ਼ੀ ਭਾਸ਼ਾਵਾਂ ਸਿੱਖ ਲਓ ਠੀਕ ਆ ਤੁਹਾਨੂੰ ਜਿਹੜੇ ਸੁਪਨੇ ਆ ਤੁਹਾਡੀ ਮਾਤ ਭਾਸ਼ਾ ਦੇ ਵਿੱਚ ਹੀ ਆਉਂਦੇ ਹੈਗੇ ਅਤੇ ਇਸ ਲਈ ਮੈਨੂੰ ਲੱਗਦਾ ਵੀ ਜਿਹੜਾ ਬੰਦਾ ਆਪਣੀ ਮਾਤ ਭਾਸ਼ਾ ਚੰਗੀ ਤਰ੍ਹਾਂ ਸਿੱਖ ਆਉਂਦੀ ਆ ਉਹਨੂੰ ਉਹ ਦੁਨੀਆ ਦੇ ਕੋਈ ਵੀ ਭਾਸ਼ਾਵਾਂ ਸਿੱਖ ਸਕਦਾ ਆਪਣੀ ਮਾਤ ਭਾਸ਼ਾ ਬਹੁਤ ਜ਼ਰੂਰੀ ਹੈਗੀ ਸਿੱਖਣੀ ਕਹਿਣ ਦਾ ਮਤਲਬ ਜਿੱਥੇ ਮਰਜ਼ੀ ਭੱਜ ਲਓ ਆਪਣੀਆਂ ਜੜ੍ਹਾਂ ਨਹੀਂ ਛੱਡਣੀਆਂ ਆਪਣੀਆਂ ਜੜ੍ਹਾਂ ਬਿਲਕੁਲ ਨਹੀਂ ਛੱਡਣੀਆਂ ਚਾਹੀਦੀਆਂ ਜੜ੍ਹਾਂ ਤਾਂ ਜੇ ਤੁਹਾਡੀਆਂ ਜੜ੍ਹਾਂ ਜੁੜੀਆਂ ਹੋਈਆਂ ਤੁਸੀਂ ਜੜ੍ਹਾਂ ਨਾਲ ਜੁੜੇ ਹੋਏ ਤਾਂ ਹੀ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਲ ਕਰ ਸਕਦੇ ਹੋ ਨਹੀਂ ਔਖਾ ਕੰਮ ਇੱਕ ਹੋਰ ਸੀਗਾ ਬਾਈ ਕਾਫੀ ਬੱਚੇ ਨੇ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਸ਼ਰਮਦੇ ਨੇ ਇੱਥੇ ਕੰਮ ਕਰਨ ਤੋਂ ਜਿਵੇਂ ਇੱਕ ਬਾਹਰ ਮੈਨੂੰ ਬਾਈ ਮਿਲਿਆ ਸੀ ਚਾਹ ਵੇਚ ਰਹੇ ਨੇ ਉਹ ਕਹਿੰਦੇ ਮੈਂ ਯੂਨੀਵਰਸਿਟੀ ਪੜ੍ਹਿਆ ਹੋਇਆ ਹੋਰ ਵੀ ਨੇ ਇੱਥੇ ਜਿਨ੍ਹਾਂ ਨੇ ਕੰਮ ਇੱਥੇ ਬੀ ਕੌਮ ਵਾਲਾ ਇੱਕ ਮੁੰਡਾ ਮਿਲਿਆ ਜਿਹੜਾ ਦੁਕਾਨ ਦੇ ਵਿੱਚ ਕੰਮ ਕਰ ਰਿਹਾ ਕੁਛ ਬੱਚੇ ਕੁਛ ਹੋਰ ਗੱਲਾਂ ਤੋਂ ਤਾਂ ਪ੍ਰੇਰਿਤ ਹੋ ਜਾਂਦੇ ਨੇ ਫਿਰ ਇੱਦਾਂ ਦੇ ਬੰਦਿਆਂ ਕੋਲੋਂ ਕਿਉਂ ਨਹੀਂ ਪ੍ਰੇਰਿਤ ਹੁੰਦੇ ਉਹ ਦੇਖੋ ਜਿਹੜਾ ਇਹ ਤੁਸੀਂ ਕਹਿ ਰਹੇ ਹੋ ਨਾ ਇਹ ਜਿਹੜਾ ਸਿਸਟਮ ਹੈਗਾ ਮਤਲਬ ਕੰਮ ਦਾ ਸਿਸਟਮ ਇਹ ਸਾਡਾ ਹਜੇ ਕਲਚਰ ਦਾ ਹਿੱਸਾ ਨਹੀਂ ਬਣਿਆ ਹੈਗਾ ਵੀ ਤੁਸੀਂ ਨਾਲ ਨਾਲ ਤੁਸੀਂ ਮਤਲਬ ਪੜ੍ਹਾਈ ਕਰੋ ਨਾਲ ਨਾਲ ਜੋਬ ਕਰੋ ਇਹ ਜਿਹੜੀਆਂ ਸਾਡੀਆਂ ਬਾਹਰਲੀਆਂ ਕੰਟਰੀਆਂ ਨੇ ਉਹਦੇ ਵਿੱਚ ਹੈਗਾ ਗਾ ਉਹਦੇ ਵਿੱਚ ਨਾਲ ਮਤਲਬ ਪੜ੍ਹਾਈ ਵੀ ਕਰਦੇ ਹੋ ਨਾਲ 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 ਆਪਣਾ ਕੰਮ ਵੀ ਕਰਦੇ ਹੈਗੇ ਇਹ ਹੌਲੀ ਹੌਲੀ ਡਿਵੈਲਪ ਹੋ ਰਿਹਾ ਮੈਂ ਬਹੁਤ ਸਾਰੇ ਇੱਥੇ ਦੋਸਤਾਂ ਨੂੰ ਜਾਣਦਾ ਗਾ ਜਿਹੜੇ ਉਹ ਅੰਦਰ ਯੂਨੀਵਰਸਿਟੀ ਪੜ੍ਹਦੇ ਵੀ ਆ ਅਤੇ ਕੰਮ ਵੀ ਕਰਦੇ ਹੈਗੇ ਇਹ ਹੌਲੀ ਹੌਲੀ ਡਿਵੈਲਪ ਹੋਊਗਾ ਕਿਉਂਕਿ ਅਸੀਂ ਬਾਹਰਲੀਆਂ ਕੰਟਰੀ ਤੋਂ ਬਹੁਤ ਸਾਰੀਆਂ ਚੀਜ਼ਾਂ ਅਡੋਪਟ ਕਰ ਲਈਆਂ ਇਹ ਜਿਹੜਾ ਰੁਜ਼ਗਾਰ ਵਾਲਾ ਕੰਮ ਵਾਲਾ ਜਿਹੜਾ ਸਿਸਟਮ ਹੈਗਾ ਇਹ ਵੀ ਅਸੀਂ ਹੌਲੀ ਹੌਲੀ ਅਡੋਪਟ ਕਰ ਰਹੇ ਹਾਂ ਅਤੇ ਹੌਲੀ ਹੌਲੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲੂਗਾ ਕਿ ਲੋਕ ਨਾਲ ਨਾਲ ਪੜ੍ਹਨਗੇ ਵੀ ਅਤੇ ਨਾਲ ਨਾਲ ਰੁਜ਼ਗਾਰ ਇੱਥੇ ਕਰਨਗੇ ਕੰਮ ਕਰਨਗੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਅੱਛਾ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਸੁਨੇਹਾ ਦੇ ਦਿਓ ਵੀ ਸਾਡਾ ਸ਼ੋਅ ਜਿਹੜਾ ਆਊਟਰੂਟ ਕਿਹੜੀ ਆ ਉਹ ਜ਼ਰੂਰ ਦੇਖੋ ਹਾਂਜੀ ਬਿਲਕੁਲ ਜੀ ਮੈਂ ਸਾਰੇ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਜਿਹੜਾ ਇਹਨਾਂ ਦਾ ਸ਼ੋਅ ਆ ਆਊਟਰੂਟ ਗੇੜੀ ਅਤੇ ਜ਼ਰੂਰ ਦੇਖੋ ਚੈਨਲ ਨੂੰ ਸਬਸਕ੍ਰਾਈਬ ਕਰੋ ਸ਼ੇਅਰ ਕਰੋ ਬਹੁਤ ਸ਼ੁਕਰੀਆ ਤੁਹਾਡਾ ਧੰਨਵਾਦ ਜੀ ਧੰਨਵਾਦ ਸੋ ਇੱਦਾਂ ਦੇ ਬੰਦਿਆਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਦਾ ਹੁੰਦਾ ਸਾਨੂੰ ਅਤੇ ਸਾਨੂੰ ਲੱਗਦਾ ਵੀ ਸਾਡੇ ਸ਼ੋਅ ਦੇ ਵਿੱਚੋਂ ਕੁਝ ਨਾ ਕੁਝ ਸੁਨੇਹਾ ਤੁਹਾਨੂੰ ਜ਼ਰੂਰ ਮਿਲਿਆ ਹੋਊਗਾ ਇਸ ਦੇ ਨਾਲ ਹੀ ਸਾਨੂੰ ਦੋ ਹੀ ਇਜਾਜ਼ਤ ਧੰਨਵਾਦ ਸਤਿ ਸ਼੍ਰੀ ਅਕਾਲ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਅਜੇ ਬਿੱਲਾ ਥੈਂਕ ਯੂ